परम सम्मान जो गुरु प्यारियों, वाहगुरु जी का खालसा, वाहगुरु जी का वाहिगुरु फतेह। सिख मिशन कॉलेज लुधियाना वालों SMC गुरमत क्लास USA च आप सारे का स्वागत है। आप सारे जी आया अज साडे नाल हाजिर हैं मास्टर अवतार सिंह जी बीट साहब, जिन्होंने साडे नाल विचारां दी सांझ करनी है, जिन्हों का विषय है दीजे बुद्ध विवेका। ये लंबेरा शब्द है जिदे विचों ये तीन अक्षर लफ्ज असी आप जी ने सांझे कीते। पूरी पंक्ति है, हार परयो स्वामी कै द्वारे दीजे बुद्ध विवेका। करते पुरख मालिक की बख्शिश नाल धुरों आई बाणी गुरबाणी दे विच सफल जिंदगी, सदाचारक जिंदगी ते परमात्मा की प्राप्ति लई बहुत सारिया चीजा समझाइया गई। सब तो अहम सर्वभावी कि सारे गुणा नाल भरी हुई जिहड़ी जिन्हों असी जड़ कह सकते हाँ, वो शब्द है विवेक बुद्ध। ते वो विवेक बुद्ध असल विच इस मनुखा जीवन का मार्गदर्शन करती है। और विवेक बुद्ध की जे अनहोंद हो जाए फिर चंगे माड़े जां दी परख, नेकी की है बदी की है, यदि परख यदि कोई तमीज जड़ी है इंसान को नहीं रहती, तो मनुख असल विच फिर इंसान वाली जिंदगी नहीं, मनुख बिन बूझे बिरथा आया वाली जिंदगी जिंदा है। फिर जिंदगी जीवनी नहीं, जिंदगी कटनी होंगी है, जिंदगी जीवनी तो ही है जो विवेक बुद्ध की प्राप्ति हो जाती है। आओ इस विवेक बुद्ध दियां कुछ गल्लां सरवण करिए। मास्टर अवतार सिंह जी पासों बेनती करता हाँ, मास्टर जी कृपा करो अज का अपना विषय शुरू करो जी। वाहगुरु जी का खालसा, वाहगुरु जी की फतेह। एक ओंकार सतनाम करता पुरख निर्भो निर्वैर अकाल मूरत अजूनी सैभं गुर प्रसाद मत समत तेरे वास स्वामी हम पुरख तू पुरख जन तैनी मत सुमत तेरे वास स्वामी हम जंत तू पुरख जन तैनी जन नानक के प्रभ करते स्वामी ज्यों पावे तिवें बुलैनी। वाहेगुरु जी का खालसा वाहेगुरु जी की फतेह। हुक्म होया है दीजे बुद्ध विवेका दे विषय ते आप नाल विचारां दी सांझ पाऊं। संगत जी, गुरु नानक पातशाह सच्चे पातशाह जी ने मनुखता दे भले वास्ते जामे धारण कीते। मनुखा जीवन दी सफलता लई उन्होंने धुरकी बाणी रबी बाणी राही ज्ञान बख्शिया। जिन्हां लोगों ने सतगुरां दे बचनां ते अमल कीता उन्होंने सिख आख्या जान लगा। भाई गुरदास जी ने सिखी दे इस मार्ग में बड़े सरल शब्दों में बयान किया है। गुरसिखी का मनना गुर बचनी गल हार प्रोवे, बस ये गुर बचनी गल हार प्रोवे ही सिख धर्म दे नीह है। इस नीह के उत्ते ही सिखी दे महल की उसारी की गई। बड़ा समा पहलों देश के लोगों के मनों उत्ते बिपर ने अपने करामाती जाल विच मना नूं जकड़िया होया सी। बुद्ध धर्म ने बड़े यत्नां दे नाल इस जाल नूं तोड़िया अते अपना राज भी कायम किया, पर बिपर खिज गया। उसने बुद्ध धर्म नूं सदा वास्ते उहदा कुरा कोई मिटाउण वास्ते यत्न करने शुरू किए और वह कामयाब भी हो। उस तों बाद गुरु नानक पातशाह जी का समा आउंदा। सतगुरां ने मनुख नूं सही जीवन जुगत समझाई अते अर्थहीन विचारधारा नकारिया। बड़ी बेबाकी नाल सूरमे गुरु ने बिपर नूं समझाया, छोड़ी ले पखंडा नाम लैं जाए तरंदा। उन्हां लोकां नूं जिन्हां ने अपने असले की पछाण ना कर सके जिहड़े लोग
ਉਹਨਾਂ ਦੀ ਤੁਲਨਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰੇ ਹੋਏ ਪਸ਼ੂਆਂ ਦੇ ਨਾਲ ਕੀਤੀ। ਮੂਲ ਨਾ ਬੁੱਝੇ ਆਪਣਾ ਸੇ ਪਸ਼ੂਆਂ ਸੇ ਢੋਰ ਜੀਓ, ਐਸੀ ਉਹਨਾਂ ਨਾਲ ਤੁਲਨਾ ਕੀਤੀ। ਹੁਣ ਇਸ ਗੁਰੂ ਨਾਨਕ ਸਾਹਿਬ ਦੀ ਤਲੀਮ ਨੂੰ ਵਿਪਰ ਵਾਸਤੇ ਜਰ ਲੈਣਾ ਬਹੁਤ ਔਖਾ ਹੋ ਗਿਆ। ਉਸਨੇ ਗੁਰਬਾਣੀ ਦੇ ਵਿੱਚ ਕੋਟ ਲਾਉਣ ਲਈ ਹੱਥ ਪੈਰ ਮਾਰਨੇ ਸ਼ੁਰੂ ਕੀਤੇ। ਹਾਰੇ ਹੰਬੇ ਨੇ ਉਹਨਾਂ ਮੋਢਿਆਂ ਦੀ ਤਲਾਸ਼ ਕੀਤੀ ਜਿਨ੍ਹਾਂ ਮੋਢਿਆਂ ਨੂੰ ਉਹ ਵਰਤ ਸਕਦਾ ਸੀ। ਸੰਗਤ ਜੀ, ਇਹ ਮੁਹਾਵਰਾ ਹੈ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਉਣ। ਆਪ ਨੂੰ ਇਤਿਹਾਸ ਵਿੱਚ ਇਸ ਗੱਲ ਦਾ ਸਾਰਿਆਂ ਨੂੰ ਪਤਾ ਹੋਵੇਗਾ। ਬਿੱਪਰ ਉਹਨਾਂ ਚਿਰ ਮੁਗਲ ਦਰਬਾਰ ਦੇ ਵਿੱਚ ਪੈਰ ਨਹੀਂ ਸੀ ਰੱਖ ਸਕਿਆ ਜਿੰਨਾ ਚਿਰ ਉਹਨੂੰ ਬੀਰਬਲ ਦਾ ਮੋਢਾ ਨਹੀਂ ਮਿਲਿਆ। ਇਸ ਕਰਕੇ ਇਹ ਮੋਢਿਆਂ ਦੀ ਤਲਾਸ਼ ਵਿੱਚ ਸੀ। ਸਮਾਂ ਪਾ ਕੇ ਇਹਨੂੰ ਪ੍ਰਿਥੀ ਚੰਦ ਅਤੇ ਉਸਦੇ ਬੇਟੇ ਮਿਹਰਬਾਨ ਦਾ ਮੋਢਾ ਮਿਲ ਗਿਆ, ਜਿਸ ਤੋਂ ਇਹਨੇ ਇਹ ਹਿੰਮਤ ਕੀਤੀ ਕਿ ਮੈਂ ਗੁਰਬਾਣੀ ਵਿੱਚ ਕੁਛ ਕੋਟ ਲਗਾਉਣ ਦਾ ਯਤਨ ਕਰਦਾ। ਔਰ ਕੀਤਾ ਗਿਆ, ਕੁਛ ਬਾਣੀ ਦੀ ਰਚਨਾ ਇਸ ਤਰ੍ਹਾਂ ਕੀਤੀ ਗਈ ਜਿੰਨਾ ਚਿਰ ਪਦ ਦੀ ਵਰਤੋਂ ਆ ਗਈ, ਜਿਸ ਕਰਕੇ ਲੋਕਾਂ ਨੂੰ ਸ਼ਾਇਦ ਭੁਲੇਖਾ ਸਿੱਖਾਂ ਨੂੰ ਪੈ ਸਕੇ ਕਿ ਇਹ ਵੀ ਸਤਿਗੁਰਾਂ ਦੀ ਬਾਣੀ ਹੈ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਦੂਸਰਾ, ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤੱਤੀ ਵਾਓ। ਔਰ ਹੋਰ ਪ੍ਰਮਾਣ ਅਸੀਂ ਉਹ ਵਿਆਹਾਂ ਕਾਰਡਾਂ ਤੇ ਲਿਖਿਆ ਪੜ੍ਹਦੇ ਹਾਂ ਕਿ ਸਤਿਗੁਰ ਦਾਤੇ ਕਾਜ ਰਚਾਇਆ ਆਪਣੀ ਮਿਹਰ ਕਰਾਈ। ਇਹਨਾਂ ਚੋਂ ਕੋਈ ਵਚਨ ਗੁਰਬਾਣੀ ਦਾ ਨਹੀਂ ਸੀ, ਪਰ ਫਿਰ ਵੀ ਕਿਉਂਕਿ ਸਿੱਖ ਸੁਚੇਤ ਸਨ, ਇਹ ਸਾਰੇ ਵਿਪਰ ਦੇ ਯਤਨ ਫੇਲ ਹੋ ਗਏ। ਇਹਦੇ ਬਾਵਜੂਦ ਵਿਪਰ ਨੇ ਹੌਸਲਾ ਨਹੀਂ ਛੱਡਿਆ। ਕੋਈ ਵਾਹ ਨਾ ਜਾਂਦੀ ਵੇਖ ਕੇ ਉਹਨੇ ਸਿੱਖੀ ਗਿਆਨ ਦਾ ਚੋਲਾ ਪਾ ਲਿਆ ਅਤੇ ਆਪਣੀ ਕਪਟ ਬੁੱਧੀ ਨਾਲ ਸਿੱਖ ਸਟੇਜ ਦਾ ਸੰਚਾਲਕ ਬਣ ਬੈਠਾ। ਹੌਲੀ ਹੌਲੀ ਉਹਨੇ ਆਪਣੀ ਚਾਲ ਦੇ ਨਾਲ ਸਿੱਖ ਇਤਿਹਾਸਕਾਰਾਂ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਲਿਆ। ਉਹਨਾਂ ਨੂੰ ਪ੍ਰੇਰਨਾ ਕੀਤੀ ਕਿ ਜੇ ਤੁਸੀਂ ਪੁਰਾਣਿਕ ਕਥਾਵਾਂ ਦੇ ਅਨੁਸਾਰ ਸਿੱਖ ਇਤਿਹਾਸ ਨੂੰ ਲਿਖੋਗੇ ਤੇ ਤੁਹਾਡੀਆਂ ਲਿਖਤਾਂ ਨੂੰ ਬਹੁਤਾ ਮਾਣ ਮਿਲੇਗਾ, ਤੁਹਾਨੂੰ ਬਹੁਤਾ ਸਤਿਕਾਰ ਮਿਲੇਗਾ। ਇਸ ਕਰਕੇ ਤੁਸੀਂ ਇਸ ਤਰੀਕੇ ਨਾਲ ਸਿੱਖ ਇਤਿਹਾਸ ਦੀ ਰਚਨਾ ਕਰਨੀ ਸ਼ੁਰੂ ਕਰੋ। ਇਸ ਗੱਲ ਦੀ ਗਵਾਹੀ ਭਾਈ ਕਾਹਨ ਸਿੰਘ ਜੀ ਨਾਭਾ ਕਵੀ ਸੰਤੋਖ ਸਿੰਘ ਬਾਰੇ ਕਰਦੇ ਨੇ ਵੀ ਇਹਨੇ ਵਿਦਵਾਨ ਬ੍ਰਾਹਮਣਾਂ ਦੀ ਸੰਗਤ ਵਿੱਚ ਉਹਨਾਂ ਦੀ ਪ੍ਰੇਰਣਾ ਦੇ ਨਾਲ ਸਿੱਖ ਇਤਿਹਾਸ ਲਿਖਣਾ ਸ਼ੁਰੂ ਕਰ ਦਿੱਤਾ। ਇਸ ਕਰਕੇ ਜੋ ਸਿੱਖ ਇਤਿਹਾਸ ਕਵੀ ਸੰਤੋਖ ਸਿੰਘ ਨੇ ਲਿਖਿਆ ਹੈ ਉਹ ਲਿਖਣ ਦੇ ਵਿੱਚ ਕਈ ਥਾਈਂ ਟਪਲੇ ਖਾ ਗਏ ਹਨ। ਇਹ ਗੱਲ ਭਾਈ ਕਾਹਨ ਸਿੰਘ ਜੀ ਨਾਭਾ ਲਿਖ ਰਹੇ ਨੇ। ਸੰਗਤ ਜੀ, ਦਰਅਸਲ ਇਹਨਾਂ ਟਪਲਿਆਂ ਦੇ ਕਾਰਨ ਹੀ ਅਜੋਕਾ ਸਿੱਖ ਵਿਪਰ ਵੱਲੋਂ ਪਸਾਰੀ ਧੁੰਦ ਵਿੱਚ ਗਵਾਚਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਇਸ ਧੁੰਦ ਨੇ ਸਿੱਖੀ ਦੇ ਜੀਵਨ ਦੇ ਹਰ ਪੜਾਅ ਉੱਤੇ ਡੂੰਘਾ ਅਸਰ ਕੀਤਾ ਹੈ। ਸਭ ਤੋਂ ਪਹਿਲੇ ਪੜਾਅ ਦਾ ਮੈਂ ਆਪ ਨਾਲ ਵਿਚਾਰ ਸਾਂਝੀ ਕਰਦਾ ਜਿਸ ਤੇ ਜ਼ਿਆਦਾ ਅਸਰ ਕੀਤਾ ਹੈ, ਉਹ ਕੀ ਹੈ? ਗੁਰਬਾਣੀ ਅੰਦਰ ਸਤਿਗੁਰਾਂ ਨੇ ਬੜਾ ਖੁੱਲ੍ਹ ਕੇ ਮਨੁੱਖ ਨੂੰ ਸਮਝਾਇਆ ਕਿ ਤੇਰੇ ਕੋਲ ਇਹ ਹੀ ਮੌਕਾ ਹੈ, ਇਹ ਆਖਰੀ ਮੌਕਾ ਹੈ, ਤੂੰ ਜੰਮਣ ਮਰਨ ਦਾ ਚੱਕਰ ਇਸ ਸਮੇਂ 'ਚ ਹੀ ਕੱਟਣਾ ਹੈ, ਇਸ ਤਰ੍ਹਾਂ ਉਦਮ ਕਰ ਕਿ ਦੁਬਾਰਾ ਤੈਨੂੰ ਜੰਮਣ ਤੇ ਮਰਨ ਦੇ ਚੱਕਰ 'ਚ ਨਾ ਆਉਣਾ ਪਵੇ। ਇਹੀ ਤੇਰਾ ਅਵਸਰ, ਇਹ ਤੇਰੀ ਵਾਰ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀ ਆ, ਵੀ ਇੱਕ ਹੀ ਇਹ ਤੇਰੇ ਕੋਲ ਸਮਾਂ ਹੈ। ਅਸੀਂ ਗੁਰਬਾਣੀ ਦੇ ਦਰਸ਼ਨ ਕਰਨੇ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ, ਤੇ ਭਗਤ ਕਬੀਰ ਜੀ ਵੀ ਸਾਨੂੰ ਇਹ ਸਮਝਾ ਰਹੇ ਨੇ। ਆਖਣ ਲੱਗੇ, ਜਿਹੜੇ ਮਨੁੱਖ ਪਰਮਾਤਮਾ ਨੂੰ ਸਦਾ ਆਪਣੇ ਸੰਗੀ ਸਾਥੀ ਸਮਝਦੇ ਹੋਣ, ਉਹਨਾਂ ਦਾ ਜੰਮਣ ਮਰਨ ਕੱਟਿਆ ਜਾਂਦਾ ਹੈ। ਆਵੇਂ ਨਾ ਜਾਹੇ ਨਾ ਕਬੂ ਮਰਤੇ ਪਾਰ ਬ੍ਰਹਮ ਸ਼ੰਗਾਰੀ ਰੇ। ਜਿਹੜੇ ਬੰਦੇ ਪਾਰ ਬ੍ਰਹਮ ਨੂੰ ਹਮੇਸ਼ਾ ਆਪਣਾ ਸੰਗੀ ਸਾਥੀ ਸਮਝਦੇ ਹਨ। ਗੁਰੂ ਨਾਨਕ ਪਾਤਸ਼ਾਹ ਜੀ ਦਾ ਬਚਨ ਅਕਸਰ ਆਪਾਂ ਜਾਣਦੇ ਹਾਂ, ਪੜ੍ਹਦੇ ਹਾਂ, ਆਵਾ ਗਾਉਣ ਮਿਟੇ ਗੁਰ ਸ਼ਬਦੀ ਆਪੇ ਪਰਖੇ ਬਖਸ਼ ਲਿਆ ਮਨੁੱਖ। ਤੂੰ ਗੁਰੂ ਦੇ ਸ਼ਬਦ ਵਿੱਚ ਸੁਰਤ ਜੋੜ, ਜੋ ਸਿੱਖ ਮਤ ਲਈ ਉਹਨੂੰ ਅਮਲ ਦੇ ਵਿੱਚ ਲਿਆ, ਤੇਰਾ ਆਉਣ ਜਾਣ ਕੱਟਿਆ ਜਾਵੇਗਾ। ਗੁਰੂ ਅਮਰਦਾਸ ਮਹਾਰਾਜ ਜੀ ਨੇ ਬੜੀ ਬਖਸ਼ਿਸ਼ ਕੀਤੀ ਆ ਕਿ ਜੰਮਣ ਮਰਨਾ ਕੱਟਿਆ ਜੋਤੀ ਜੋਤ ਮਿਲਾਏ। ਮਨੁੱਖ, ਤੂੰ ਆਪਣੀ ਇਸ ਜੋਤ ਨੂੰ ਪਰਮਾਤਮਾ ਦੀ ਜੋਤ ਵਿੱਚ ਮਿਲਾ ਕੇ ਰੱਖ, ਤੇਰਾ ਜੰਮਣ ਮਰਨ ਦਾ ਗੇੜ ਖਤਮ ਹੋ ਜਾਏਗਾ। ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਹੱਦ ਕਰ ਦਿੱਤੀ ਹੈ, ਬੜੇ ਸਰਲ ਸ਼ਬਦਾਂ ਵਿੱਚ ਸਾਡੇ ਤੇ ਕਿਰਪਾ ਕੀਤੀ ਹੈ, ਇਹ ਸਮਝਾਉਣਾ ਕੀਤਾ ਹੈ, ਜੰਮਣ ਮਰਨ ਨਾ ਤਿੰਨ ਕਹੋ ਜੋ ਹਰ ਲੜ ਲੱਗ। ਇਹ ਗੁਰਬਾਣੀ ਦੇ ਵਿੱਚ ਚਾਰ ਪ੍ਰਮਾਣ ਆਪ ਜੀ ਦੇ ਸਾਹਮਣੇ ਰੱਖੇ ਨੇ, ਪਰ ਵਿਪਰ ਦੀ ਸੋਚ ਉਹਨੇ ਜਿਸ ਤਰ੍ਹਾਂ ਸਿੱਖ ਲਿਖਾਰੀਆਂ ਨੂੰ ਆਪਣੀ ਬੁੱਕਲ ਵਿੱਚ ਲੈ ਕੇ ਪ੍ਰੇਰ ਕੇ ਜੋ ਲਿਖਾਇਆ ਹੈ ਉਹ ਵੀ ਸਾਡੇ ਸਾਹਮਣੇ ਆ। ਇਹਨਾਂ ਲਿਖਾਰੀਆਂ ਨੇ ਸਾਡੇ ਸਾਹਮਣੇ ਦੋ ਸਾਹੀਆਂ ਰੱਖ ਦਿੱਤੀਆਂ ਔਰ ਨਤੀਜਾ ਇਹ ਨਿਕਲਿਆ, ਅਸੀਂ ਸਤਿਗੁਰਾਂ ਦੀ ਬਾਣੀ ਤੇ ਭਰੋਸਾ ਕਰਨ ਦੀ ਬਜਾਏ ਇਹਨਾਂ ਸਾਹੀਆਂ ਤੇ ਭਰੋਸਾ ਕਰ ਲਿਆ ਵੀ ਜੰਮਣ ਮਰਨ ਦਾ ਗੇੜ ਇਸ ਤਰੀਕੇ ਨਾਲ ਵੀ ਕੱਟਿਆ ਜਾ ਸਕਦਾ ਹੈ।
ਪਹਿਲੀ ਸਾਖੀ ਇਹ ਸੀ। ਆਪ ਨੂੰ ਪਤਾ ਹੈ ਕਿ ਸਨ 1569 ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੌਲੀ ਦੀ ਰਚਨਾ ਕਰਾਈ ਗੋਇੰਦਵਾਲ ਸਾਹਿਬ, ਤੇ ਉਹ ਬੌਲੀ ਦੀ ਰਚਨਾ ਇਸ ਕਰਕੇ ਕਰਵਾਈ ਗਈ ਕਿ ਜਿਨ੍ਹਾਂ ਲੋਕਾਂ ਦੇ ਮਨ 'ਚ ਜਾਤ ਪਾਤ ਦਾ ਹੰਕਾਰ ਆ ਜਾਂ ਹੀਣਤਾ ਹੈ, ਇਸ ਖਲੋਤੇ ਪਾਣੀ 'ਚ ਜਦੋਂ ਇਸ਼ਨਾਨ ਕਰਨਗੇ ਤੇ ਜਿਹੜਾ ਮਨੁੱਖ ਨੇ ਆਪਣੇ ਸਿਰ ਤੇ ਪਾਂਡ ਰੱਖੀ ਆ ਜਾਤ ਦੀ, ਉਹ ਜਾਤ ਦੀ ਪਾਂਡ ਨੂੰ ਇਸ ਖਲੋਤੇ ਪਾਣੀ 'ਚ ਡੋਬ ਆਵੇਗਾ, ਮਨੁੱਖ ਹੀ ਖਾਲੀ ਬਾਹਰ ਆਵੇਗਾ, ਜਾਤ ਪਾਤ ਦਾ ਹੰਕਾਰ ਸੁੱਟ ਆਵੇਗਾ ਆਪਣਾ ਉੱਥੇ। ਇਸ ਵਾਸਤੇ ਬੌਲੀ ਦੀ ਰਚਨਾ ਕੀਤੀ ਗਈ, ਪਰ ਸਾਹੀਕਾਰ ਨੇ ਸਾਡੀ ਝੋਲੀ 'ਚ ਇਹ ਗੱਲ ਪਾਈ ਵੀ ਨਹੀਂ, ਜਿਹੜਾ ਆਦਮੀ ਇੱਥੇ ਹਰ ਪੌੜੀ ਤੇ ਇੱਕ ਜਪਜੀ ਸਾਹਿਬ ਦਾ ਪਾਠ ਕਰੇਗਾ, ਇੱਕ ਵਾਰ ਇਸ਼ਨਾਨ ਕਰਾਵੇਗਾ ਤੇ 84 ਪੌੜੀਆਂ ਤੇ 84 ਪਾਠ ਕੀਤੇ ਜਾਣਗੇ, ਉਸ ਮਨੁੱਖ ਦੀ 84 ਕੱਟੀ ਜਾਵੇਗੀ। ਬੜੀ ਸਾਫ਼ ਜੀ ਗੱਲ ਹੈ ਵੀ ਜੇ ਅਸੀਂ 10 ਮਿੰਟ ਵੀ ਇੱਕ ਜਪਜੀ ਸਾਹਿਬ ਦਾ ਪਾਠ ਕਰਨ ਵਾਸਤੇ ਅਤੇ ਇੱਕ ਇਸ਼ਨਾਨ ਕਰਨ ਵਾਸਤੇ, 10 ਮਿੰਟ ਨਹੀਂ ਸਮਾਂ ਵੱਧ ਲੱਗਦਾ ਹੈ, ਪਰ ਜੇ ਮੈਂ ਐਵਰੇਜ ਦਾ ਵੀ ਲੇਖਾ ਕਰਾਂ ਵੀ ਐਵਰੇਜ 10 ਮਿੰਟ ਲਾਈਏ ਤੇ ਇਸ 84 ਪੌੜੀਆਂ ਤੇ ਪਾਠ ਕਰਨ ਵਾਸਤੇ, ਇਸ਼ਨਾਨ ਕਰਨ ਵਾਸਤੇ ਸਾਨੂੰ 14 ਘੰਟੇ, ਇਹ ਕੰਮ ਨੌਜਵਾਨ ਸੁਖਾਲਾ ਕਰ ਸਕਣਗੇ, ਪਰ ਬਜ਼ੁਰਗਾਂ ਵਾਸਤੇ ਇਹ ਗੱਲ ਸੌਖੀ ਨਹੀਂ, ਇਹ ਔਖੀ ਖੇਡ ਹੋ ਜਾਂਦੀ ਹੈ। ਬਿੱਪਰ ਨੇ ਸੋਚਿਆ ਮੈਂ ਬਜ਼ੁਰਗਾਂ ਨੂੰ ਹੀ ਵਿੱਚ ਸ਼ਾਮਿਲ ਕਰਨਾ, ਬਾਕੀ ਬਾਣੀ ਤੋਂ ਤੇ ਸਾਨੂੰ ਨੇ ਪਾਸੇ ਕਰ ਲਿਆ ਵੀ ਸਿਰਫ ਜਪਜੀ ਦਾ ਪਾਠ ਹੀ ਕੀਤਾ ਜਾਵੇ ਤੇ ਇਸ਼ਨਾਨ ਕੀਤਾ ਜਾਵੇ। ਅਗਲੀ ਸਾਖੀ ਇੱਕ ਸਾਡੀ ਝੋਲੀ 'ਚ ਹੋਰ ਪਾ ਦਿੱਤੀ ਗਈ, ਉਹ ਇਹ ਸੀ ਕਿ ਗੁਰਦੁਆਰਾ ਸੰਨ ਸਾਹਿਬ, ਗੁਰੂ ਅਮਰਦਾਸ ਮਹਾਰਾਜ ਦਾ ਉਹਨਾਂ ਦਾ ਜਨਮ ਸਥਾਨ ਹੈ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ, ਉੱਥੇ ਅੱਜ ਵੀ ਉਹ ਲਿਖਿਆ ਮਿਲਦਾ ਹੈ। ਇਹ ਸਾਰੀ ਸਾਖੀ ਮਿਲਦੀ ਆ ਕਿ ਜਿਹੜਾ ਆਦਮੀ ਇਸ ਸੰਨ ਵੇਦ ਦੀ ਲੰਘ ਜਾਵੇਗਾ ਉਹਦੀ 84 ਕੱਟੀ ਜਾਂਦੀ ਹੈ। ਉਹ ਸੋਚਣ ਵਾਲੀ ਗੱਲ ਹੈ, ਸਤਿਗੁਰਾਂ ਨੇ ਗੁਰਬਾਣੀ ਅੰਦਰ ਜੋ ਪ੍ਰਮਾਣ ਦਿੱਤੇ ਸੀ, ਕੀ ਕਾਰਨ ਸੀ ਕਿ ਅੱਜ ਦਾ ਸਿੱਖ ਉਹਨਾਂ ਪ੍ਰਮਾਣਾਂ ਤੇ ਭਰੋਸਾ ਨਾ ਕਰ ਕੀਤਾ ਔਰ ਇਹਨੇ ਸੰਨ ਵੇਦ ਦੀ ਜਾਂ ਬੌਲੀ ਤੇ ਇਸ਼ਨਾਨ ਕਰਕੇ ਆਪਣੀ 84 ਕੱਟਣ ਦੀ ਆਸ ਰੱਖੀ ਬੈਠਾ ਹੈ, ਇਹਦੇ ਪਿੱਛੇ ਕਾਰਨ ਕੀ ਹੈ? ਕਾਰਨ ਇੱਕੋ ਹੀ ਆ, ਕਮੀ ਇੱਕ ਹੀ ਸਿੱਖ ਦੇ ਅੰਦਰ ਆ ਗਈ ਆ, ਵਿਵੇਕ ਦੀ ਕਮੀ। ਵਿਵੇਕ ਦੀ ਕਮੀ ਨਾ ਦੀ ਤੇ ਭੁਲੇਖਾ ਕਦੀ ਵੀ ਨਾ ਪੈਂਦਾ, ਉਹ ਗੁਰਬਾਣੀ ਤੇ ਭਰੋਸਾ ਕਰਦਾ, ਕਦੀ ਵੀ ਸਾਖੀਆਂ ਵਾਲੇ ਪਾਸੇ ਨਾ ਤੁਰਦਾ। ਜੇ ਨਹੀਂ ਵਿਵੇਕ ਹੋ ਰਹੀ ਤੇ ਸਾਡੇ ਕੋਲ ਕੋਈ ਹੋਰ ਦੂਸਰਾ ਰਸਤਾ ਨਹੀਂ ਆ, ਇੱਕੋ ਹੀ ਹੱਲ ਆ। ਅਰਦਾਸ ਬੇਨਤੀ ਕਰੀਏ ਸੱਚੇ ਪਾਤਸ਼ਾਹ, ਦੀਜੇ ਬੁੱਧ ਵਿਵੇਕਾ, ਸਾਨੂੰ ਸੋਝੀ ਦੇ, ਅਸੀਂ ਗੁਰਬਾਣੀ ਤੇ ਅਸਰ ਕਰੀਏ। ਬਿੱਪਰ ਨੇ ਧਾਰਮਿਕ ਵਿਖਾਵੇ ਦੀਆਂ ਕਈ ਕਿਸਮ ਦੀਆਂ ਕਾਢਾਂ ਕੱਢੀਆਂ, ਜਿਨ੍ਹਾਂ ਵਿੱਚ ਜਨੇਊ, ਤਿਲਕ, ਧੋਤੀ, ਜਪ ਮਾਲੀ ਵਗੈਰਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹਨਾਂ ਸਾਰਿਆਂ ਧਾਰਮਿਕ ਚਿੰਨ੍ਹਾਂ ਨੂੰ ਤੇ ਕਿਸੇ ਖਾਸ ਲਿਬਾਸ ਨੂੰ ਮੂਲੋਂ ਰੱਦ ਕਰ ਦਿੱਤਾ। ਮੈਂ ਆਪ ਨੂੰ ਬੇਨਤੀ ਕਰਦਾ, ਗੁਰਬਾਣੀ ਸਿੱਖ ਧਰਮ ਦਾ ਆਧਾਰ ਹੈ, ਇਹ ਮੂਲ ਹੈ, ਇਸ ਕਰਕੇ ਸਿੱਖ ਧਰਮ ਦੇ ਵਿੱਚ ਕੋਈ ਰੀਤ, ਕੋਈ ਰਸਮ, ਕੋਈ ਰਿਵਾਜ, ਕੋਈ ਉਹਨਾਂ ਚਿਰ ਗੱਲ ਨਹੀਂ ਪ੍ਰਵਾਨ ਕੀਤੀ ਜਾ ਸਕਦੀ ਜਿੰਨਾ ਚਿਰ ਉਹ ਗੁਰਬਾਣੀ ਦੀ ਕਸਵੱਟੀ ਤੇ ਖਰੀ ਨਾ ਉਤਰਦੀ ਹੋਵੇ। ਸਤਿਗੁਰਾਂ ਨੇ ਜਿਨ੍ਹਾਂ ਰਸਮਾਂ ਨੂੰ ਆਪ ਰੱਦ ਕੀਤਾ ਹੋਵੇ, ਕਿਸੇ ਰਸਮ ਵਿੱਚ ਬੱਝ ਕੇ ਉਹ ਸਿੱਖਾਂ ਨੂੰ ਤਿਲਕ ਲਾਉਣ ਦੀ ਆਗਿਆ ਨਹੀਂ ਸਨ ਦੇ ਸਕਦੇ। ਕਿਉਂ ਨਹੀਂ ਸਨ ਦੇ ਸਕਦੇ? ਕਿ ਉਹਨਾਂ ਦੇ ਆਪਣੇ ਬਚਨ ਨੇ, ਗਲ ਮਾਲਾ ਤਿਲਕ ਲਲਾਟਿੰਗ, ਦੋਇ ਧੋਤੀ ਬਸਤਰ ਕਪਾਟਿੰਗ, ਜੇ ਜਾਣਸ ਬ੍ਰਹਮ ਕਰਮ ਸਭ ਪੋਕਟ ਨਿਸ਼ਚੋ ਧਰਮ। ਮਨੁੱਖ ਜੇ ਤੂੰ ਬੰਦਗੀ ਕਰਨੀ ਸਮਝ ਲਾਵੇਂ, ਤੈਨੂੰ ਆਪ ਨੂੰ ਇਸ ਗੱਲ ਦਾ ਯਕੀਨ ਆ ਜਾਵੇ ਵੀ ਇਹ ਜਿਹੜੇ ਕਰਮ ਨੇ ਇਹ ਪੋਕਟ ਨੇ। ਸੋ ਇਹ ਐਸਾ ਗੁਰੂ ਪਾਤਸ਼ਾਹ ਜੀ ਆਪ ਗਿਆਨ ਦੇ ਰਹੇ ਨੇ ਸਾਨੂੰ, ਉਹ ਸਾਨੂੰ ਕਿਵੇਂ ਇਜਾਜ਼ਤ ਦੇ ਸਕਦੇ ਸਨ ਕਿ ਤੁਸੀਂ ਤਿਲਕ ਲਾਉਣ ਦੀ ਪ੍ਰਵਾਨਗੀ ਹੈ ਤੁਹਾਨੂੰ ਲਾ ਸਕਦੇ ਹੋ, ਪਰ ਸਾਖੀਕਾਰਾਂ ਨੇ ਸਾਡੀ ਝੋਲੀ 'ਚ ਇਹ ਗੱਲਾਂ ਪਾ ਦਿੱਤੀਆਂ। ਹੋਰ ਵੇਦਾਂ ਦੀ ਰੀਤੀ ਵਿੱਚ ਇਹ ਗੱਲ ਜ਼ਰੂਰ ਜ਼ਿਕਰ ਆਉਂਦੀ ਹੈ ਕਿ ਜਿੰਨਾ ਚਿਰ ਬ੍ਰਾਹਮਣ ਰਾਜ ਤਿਲਕ ਦੀ ਰਸਮ ਨਹੀਂ ਨਿਭਾਉਂਦਾ, ਉਹਨਾਂ ਚਿਰ ਰਾਜਾ ਗੱਦੀ ਤੇ ਬਹਿਣ ਤੇ ਯੋਗ ਨਹੀਂ ਹੋ ਸਕਦਾ, ਇਹ ਉਹਨਾਂ ਦੀ ਰੀਤੀ ਆ, ਉਹਨਾਂ ਨੂੰ ਮੁਬਾਰਕ ਆ। ਸੰਨ 1674 ਦੇ ਵਿੱਚ ਛਤਰਪਤੀ ਸ਼ਿਵਾਜੀ ਨੂੰ ਰਾਜ ਦੇਣਾ ਸੀ, ਬ੍ਰਾਹਮਣ ਨੇ ਇਨਕਾਰ ਕਰ ਦਿੱਤਾ ਸੀ ਕਿ ਮੈਂ ਤਿਲਕ ਨਹੀਂ ਲਾਉਣਾ ਕਿਉਂਕਿ ਇਹ ਖੱਤਰੀ ਜਾਤ ਦਾ ਨਹੀਂ। ਬੜੇ ਰੱਫੜ ਤੋਂ ਬਾਅਦ ਸਮਝੌਤਾ ਫਿਰ ਇਸ ਗੱਲ ਤੇ ਹੋਇਆ ਕਿ ਲੈ ਦੇ ਕਰਕੇ ਉਹਨੂੰ ਮਨਾਇਆ ਗਿਆ ਕਿ ਤੁਸੀਂ ਇਹ ਤੇ ਤਿਲਕ ਲਾਓ, ਔਰ ਉਹਨਾਂ ਚਿਰ ਉਹ ਰਾਜ ਗੱਦੀ ਤੇ ਨਹੀਂ ਸੀ ਬੈਠ ਸਕਿਆ, ਭਾਵੇਂ ਉਹਨੇ 6 ਸਾਲ ਰਾਜ ਕੀਤਾ ਸੀ। ਦੂਸਰਾ, ਅਸੀਂ ਗੁਰਬਾਣੀ ਤੇ ਭਰੋਸਾ ਕਰੀਏ ਵੀ ਕੀ ਗੁਰਬਾਣੀ ਵਿੱਚੋਂ ਸਾਨੂੰ ਕੋਈ ਇਹੋ ਜਿਹੀ ਸੇਧ ਮਿਲਦੀ ਹੈ ਵੀ ਤਿਲਕ ਲੱਗਣਾ ਚਾਹੀਦਾ ਹੈ। ਭਾਈ ਸੱਤਾ ਤੇ ਬਲਵੰਡ ਜੀ ਉਸ ਸਮੇਂ ਦਾ ਜ਼ਿਕਰ ਕਰਦੇ ਨੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਪੁੱਤਰਾਂ ਦੀ ਘੋਖ ਕੀਤੀ, ਸਿੱਖਾਂ ਦੀ ਘੋਖ ਕੀਤੀ, ਔਰ ਘੋਖ ਕਰਨ ਤੋਂ ਬਾਅਦ ਆਪਣੇ ਸੇਵਕ ਭਾਈ ਲਹਿਣਾ ਜੀ ਨੂੰ ਇਸ ਯੋਗ ਜਾਣ ਕੇ ਉਹਨਾਂ ਦੇ ਅੱਗੇ ਨਮਸਕਾਰ ਕਰ ਦਿੱਤੀ, ਉਹਨਾਂ ਨੂੰ ਗੁਰਬਾਣੀ ਦਾ ਖਜ਼ਾਨਾ ਦੇ ਦਿੱਤਾ। ਗੁਰ ਚੇਲੇ ਰਹਿ ਰਾਸ ਕੀ ਨਾਨਕ ਸਲਾਮਤ ਥੀਮ ਦੀ, ਸ਼ਹਿ ਟਿੱਕਾ ਦਿੱਤੋਸ ਜੀਵ ਦੇ, ਸੱਜਣ ਜੀ ਲਿਖਿਆ ਹੈ ਸ਼ਹਿ ਟਿੱਕਾ ਦਿੱਤੋਸ
ਇਹ ਨਹੀਂ ਲਿਖਿਆ ਵੀ ਸ਼ਾਇਦ ਟਿੱਕਾ ਲਾਇਓ ਉਸ, ਟਿੱਕਾ ਦੇਣ ਦਾ ਅਰਥ ਹੁੰਦਾ ਜ਼ਿੰਮੇਵਾਰੀ ਦੇ ਦੇਣੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਸੇਵਕ ਨੂੰ ਇਹ ਜ਼ਿੰਮੇਵਾਰੀ ਦੇ ਦਿੱਤੀ, ਗੁਰਿਆਈ ਦੀ ਜ਼ਿੰਮੇਵਾਰੀ ਦੇ ਦਿੱਤੀ। ਔਰ ਇਹੋ ਹੀ ਬਚਨ ਆਪਾਂ ਸਤਿਬਾਣੀ ਅੰਦਰ ਵੀ ਪੜ੍ਹਦੇ ਹਾਂ, ਰਾਮਦਾਸ ਸੋਢੀ ਤਿਲਕ ਦੀਆ ਗੁਰ ਸ਼ਬਦ ਸੱਚ ਨਿਸ਼ਾਨ ਜੀਉ। ਔਰ ਇਸ ਤਰ੍ਹਾਂ ਹੀ ਇਹ ਸਾਰੀ ਰਸਮ ਅੱਗੇ ਚੱਲਦੀ ਗਈ ਤੇ ਅਖੀਰ ਦਸਵੇਂ ਪਾਤਸ਼ਾਹ ਦੇ ਸਮੇਂ ਵੀ ਆਪ ਸਾਰੇ ਜਾਣਦੇ ਹੋ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਗਏ, ਦਸਵੇਂ ਪਾਤਸ਼ਾਹ ਨੇ ਨਮਸਕਾਰ ਕਰਕੇ ਉਹਨਾਂ ਨੂੰ ਗੁਰਿਆਈ ਬਖਸ਼ੀ ਤੇ ਸਾਰੇ ਸਿੱਖਾਂ ਨੂੰ ਹੁਕਮ ਕਰ ਦਿੱਤਾ ਵੀ ਅੱਗੇ ਤੋਂ ਗੁਰੂ ਗ੍ਰੰਥ ਸਾਹਿਬ ਜੀ ਹੈ। ਪਰ ਕਿਤੇ ਇਹ ਜ਼ਿਕਰ ਨਹੀਂ ਮਿਲਦਾ ਕਿ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਤਿਲਕ ਲਾਇਆ ਹੋਵੇ ਜਾਂ ਕਿਸੇ ਸਿੱਖ ਨੇ ਉਹਨਾਂ ਨੂੰ ਤਿਲਕ ਲਾਇਆ ਹੋਵੇ। ਪਰ ਅਸੀਂ ਜਿਸ ਗੱਲ ਕਰਕੇ ਇਸ ਪਾਸੇ ਧਿਆਨ ਰੱਖ ਲਿਆ ਵੀ ਤਿਲਕ ਲੱਗਣਾ ਜ਼ਰੂਰੀ ਹੈ, ਇਹ ਸਾਨੂੰ ਉਹਨਾਂ ਸਾਖੀਆਂ ਨੇ, ਜਿਨ੍ਹਾਂ ਸਾਖੀਆਂ ਨੂੰ ਉਹਨਾਂ ਲਿਖਾਰੀਆਂ ਨੇ ਲਿਖਿਆ ਜਿਹੜੇ ਵਿਪਰ ਤੋਂ ਪ੍ਰੇਰਨਾ ਸਨ, ਅਸੀਂ ਉਹਨਾਂ ਦੇ ਧਿਆਨ ਨੂੰ ਰੱਖ ਸਾਹਮਣੇ ਰੱਖ ਕੇ ਤੇ ਇਸ ਛੇੜਾ ਖਾ ਕੇ ਵੀ ਸ਼ਾਇਦ ਇਹ ਗੱਲ ਸੱਚੀ ਹੀ ਹੋਵੇਗੀ ਔਰ ਇਸ ਗੱਲ ਨੂੰ, ਇਸ ਸਾਰੇ ਵਰਤਾਰੇ ਨੂੰ ਅਸੀਂ ਸੱਚ ਕਰਕੇ ਮੰਨ ਲਿਆ। ਮੈਂ ਬੇਨਤੀ ਕਰਦਾ ਇਹਨਾਂ ਵਰਤਾਰਿਆਂ ਦਾ ਟਾਕਰਾ ਕਰਨ ਵਾਸਤੇ ਸਾਨੂੰ ਵਿਵੇਕ ਹੋਵੇ। ਬਾਰ ਬਾਰ ਸਾਨੂੰ ਬੇਨਤੀ ਮਾਲਕ ਅੱਗੇ ਕਰਨ ਦੀ ਲੋੜ ਆ ਕਿ ਅਸੀਂ ਜੇ ਸਾਖੀਆਂ ਤੇ ਅਸਰ ਕਰ ਲਿਆ ਤੇ ਸਾਨੂੰ ਸੱਚ ਤੇ ਝੂਠ ਦੀ ਪਰਖ ਅਸੀਂ ਨਹੀਂ ਕਰ ਸਕਾਂਗੇ, ਇਸ ਕਰਕੇ ਜ਼ਰੂਰੀ ਆ ਸੱਚੇ ਪਾਤਸ਼ਾਹ ਸਾਨੂੰ ਵਿਵੇਕ ਬਖਸ਼ੋ। ਅਗਲਾ ਪੜਾਅ ਸੀ ਨਾਮ ਸਿਮਨ ਦਾ, ਜ਼ਿੰਦਗੀ ਦਾ ਅਹਿਮ, ਸਿੱਖ ਦੀ ਜ਼ਿੰਦਗੀ ਦਾ ਇਹ ਅਹਿਮ ਪੜਾਅ ਹੈ। ਰੱਬੀ ਯਾਦ ਤੋਂ ਬਿਨਾਂ ਉਹਦਾ ਜੀਵਨ ਅਧੂਰਾ ਹੈ। ਸਿੱਖ ਦਾ ਜੀਵਨ, ਜੀਵਨ ਤਾਂ ਹੀ ਜੀਵਨ ਹੈ ਜੇ ਉਹ ਆਪਣੇ ਜੀਵਨ ਵਿੱਚ, ਆਪਣੀ ਸੁਰਤ ਵਿੱਚ ਰੱਬ ਦੀ ਯਾਦ ਨੂੰ ਟਿਕਾ ਕੇ ਰੱਖਦਾ ਹੈ। ਅਗਰ ਉਹਦੀ ਸੁਰਤ ਵਿੱਚ ਰੱਬ ਦੀ ਯਾਦ ਨਹੀਂ, ਇਹ ਜੀਵਨ ਵਿਅਰਥ ਹੈ। ਸਤਿਗੁਰਾਂ ਦਾ ਪਾਵਨ ਬਚਨ ਹੈ, ਜੀਵਣੰ ਹਰ ਨਾਮ ਧਿਆਵਣਾ, ਪਰਮੇਸ਼ਰ ਦਾ ਨਾਮ ਚੇਤੇ ਰੱਖਿਆ ਜਾਵੇ, ਪਰਮੇਸ਼ਰ ਦਾ ਨਾਮ ਧਿਆਇਆ ਜਾਵੇ, ਉਹਦਾ ਸਿਮਰਨ ਕੀਤਾ ਜਾਵੇ, ਤਾਂ ਹੀ ਜੀਵਨ ਹੈ। ਵਰਨਾ ਜੇ ਇਸ ਗੱਲ ਤੋਂ ਅਸੀਂ ਉਕਾਈ ਖਾ ਜਾਈਏ ਵੀ ਪਰਮੇਸ਼ਰ ਨੂੰ ਯਾਦ ਨਾ ਕੀਤਾ ਜਾਵੇ, ਤੇ ਮਾਲਕ ਜੀ ਨੇ ਇਹ ਸਪਸ਼ਟ ਕੀਤਾ ਹੈ ਵੀ ਨਿਹੁਲ ਤਿਨਕਾ ਜੀਵਿਆ ਜੇ ਖਸਮ ਨਾ ਜਾਣੇ ਆਪਣਾ ਅਵਰੀ ਕੋ ਚਿੱਤ ਲਾਏ। ਜ਼ਰੂਰੀ ਆ ਕਿ ਅਸੀਂ ਪ੍ਰਮਾਤਮਾ ਦੀ ਯਾਦ ਨੂੰ ਆਪਣੀ ਸੁਰਤ ਵਿੱਚ ਸਦਾ ਵਾਸਤੇ ਟਿਕਾਈ ਰੱਖੀਏ। ਸੰਗਤ ਜੀ, ਸਿੱਖ ਆਪਣੀ ਸੁਰਤ ਵਿੱਚ ਰੱਬ ਦੀ ਯਾਦ ਨੂੰ ਸਦਾ ਟਿਕਾਈ ਰੱਖੇ, ਇਸ ਟਿਕਾਓ ਦਾ ਨਾਂ ਹੀ ਨਾਮ ਸਿਮਰਨ ਹੈ। ਇਹੀ ਹੈ ਨਾਮ ਸਿਮਰਨ। ਇਸ ਨਾਮ ਸਿਮਰਨ ਦੀਆਂ ਬਰਕਤਾਂ ਹੀ ਹਨ ਕਿ ਸਿੱਖ ਦਾ ਜੀਵਨ ਚੜ੍ਹਦੀ ਕਲਾ ਵਾਲਾ ਬਣ ਜਾਂਦਾ ਹੈ, ਉਹਦਾ ਕਿਰਦਾਰ ਉੱਚਾ ਹੋ ਜਾਂਦਾ ਹੈ, ਉਹਦੀ ਕਰਨੀ ਉੱਚੀ ਹੋ ਜਾਂਦੀ ਹੈ। ਇਹ ਨਾਮ ਸਿਮਰਨ ਦੀਆਂ ਬਰਕਤਾਂ ਹੀ ਹਨ ਔਰ ਉਹਦੀ ਕਰਨੀ ਹੀ ਹੈ ਜਿਸ ਦਾ ਲੇਖਾ ਅਕਸਰ ਉਹਦੇ ਜੀਵਨ ਦਾ ਫਿਰ ਹੁੰਦਾ ਹੈ ਕਿ ਤੇਰੀ ਕਰਨੀ ਕਿਸ ਤਰ੍ਹਾਂ ਦੀ ਰਹੀ। ਸਿੱਖ ਦੀ ਕਰਨੀ ਤੇ ਹੀ ਸਿੱਖ ਦੇ ਜੀਵਨ ਦੀ ਸਫਲਤਾ ਨੂੰ ਮਾਪਿਆ ਜਾ ਸਕਦਾ ਹੈ, ਕੋਈ ਹੋਰ ਨਹੀਂ ਹੈ। ਗੁਰਦੇਵ ਜੀ ਬਚਨ ਕਰਦੇ ਨੇ ਗੁਰਬਾਣੀ ਚ, ਸਭਨਾ ਕਾ ਦਰ ਲੇਖਾ ਹੋਏ, ਕਰਨੀ ਬਾਜੋਂ ਤਰੇ ਨਾ ਕੋਏ। ਸਿਰਫ ਕਰਨੀ ਆ ਜੋ ਪਰਖੀ ਜਾਵੇਗੀ। ਕਰਨੀ ਹੈ ਕਿ ਸਾਡੇ ਜੀਵਨ ਦਾ ਢੰਗ, ਜਿਹਨੂੰ ਆਪਾਂ ਕਹਿੰਦੇ ਹਾਂ ਪ੍ਰੈਕਟੀਕਲ ਲਾਈਫ। ਇਹ ਤੇ ਨਹੀਂ ਪੁੱਛਿਆ ਜਾਵੇਗਾ ਵੀ ਤੂੰ ਬਾਣੀ ਕਿੰਨੀ ਕੁ ਯਾਦ ਕਰ ਲਈ ਹੈ, ਤੂੰ ਬਾਣੀ ਕਿੰਨੀ ਪੜ੍ਹ ਲਈ ਹੈ, ਸਵੇਰੇ ਤੂੰ ਕਿੰਨੀਆਂ ਬਾਣੀਆਂ ਦਾ ਜਾਪ ਕਰਦਾ ਹੈ, ਸ਼ਾਮ ਨੂੰ ਕਿੰਨੀ ਬਾਣੀ ਤੂੰ ਪੜ੍ਹਦਾ ਹੈ। ਨਹੀਂ ਸੰਗਤ ਜੀ, ਕਰਨੀ ਕਿਸ ਗੱਲ, ਕਰਨੀ ਇਹ ਵੀ ਪੜ੍ਹੀ ਹੋਈ ਬਾਣੀ ਦਾ ਤੇਰੇ ਜੀਵਨ ਤੇ ਕੀ ਅਸਰ ਹੈ। ਜੇ ਉਹ ਅਸਰ ਹੈ ਤੇ ਉਹ ਤੇਰੀ ਕਰਨੀ ਹੈ, ਉਹ ਤੇਰਾ ਕਿਰਦਾਰ ਹੈ, ਉਹ ਤੇਰੀ ਕਰਨੀ ਤੇ ਲੇਖਾ ਹੈ। ਨਾ ਸਭਨਾ ਕਾ ਦਰ ਲੇਖਾ ਹੋਏ, ਕਰਨੀ ਬਾਜੋਂ ਤਰੇ ਨਾ ਕੋਏ। ਅਕਸਰ ਆਪਾਂ ਰੋਜ਼ ਸਵੇਰੇ ਆਸਾ ਦੀ ਵਾਰ ਚ ਬਚਨ ਸੁਣਦੇ ਹਾਂ, ਅੱਗੇ ਕਰਨੀ ਕੀਰਤ ਵਾਚੀਏ, ਬਹਿਰੇਖਾ ਸਮਝਾਇਆ। ਕਰਨੀ ਦਾ ਹੀ ਗੱਲ ਪੁੱਛ, ਕਰਨੀ ਦਾ ਹੀ ਸਾਡਾ ਲੇਖ, ਅਮਲ ਸਰਾਣੋ ਲੇਖਾ ਦੇਣਾ, ਇਹ ਸਾਨੂੰ ਇਹ ਲੇਖਾ ਹੀ ਦੇਣਾ ਪਵੇਗਾ ਕਿ ਅਸੀਂ ਕਰਨੀ ਕੀ ਕੀਤੀ ਹੈ। ਦਰਅਸਲ ਕੀ ਆ ਵੀ ਕਰਨੀ ਦੇ ਵਿੱਚੋਂ ਹੀ ਸਿੱਖੀ ਦੀ ਝਲਕ ਪੈਂਦੀ ਹੈ, ਸਿੱਖੀ ਦੀ ਕਰਨੀ ਦੇ ਵਿੱਚੋਂ ਹੀ ਸਿੱਖੀ ਦਾ ਕਿਰਦਾਰ ਨਜ਼ਰ ਆਉਂਦਾ ਤੇ ਸਿੱਖ ਦਾ ਕਿਰਦਾਰ ਹੀ ਸਿੱਖ ਦੀ ਪਛਾਣ ਆ, ਕੋਈ ਹੋਰ ਨਹੀਂ, ਉਹ ਇਹਦੀ ਕਰਨੀ ਵਿੱਚੋਂ ਹੀ ਮਿਲਦਾ ਹੈ। ਇੱਕ ਦੋ ਗੱਲਾਂ ਆਪਣਾ ਸਾਂਝੀਆਂ ਕਰਦਾ। ਭਾਈ ਮਨਸੁਖ ਜੀ ਲੰਕਾ ਤੱਕ ਵਪਾਰ ਕਰਦੇ ਨੇ, ਦੂਰ ਤੱਕ ਵਪਾਰੀ ਨੇ ਵੱਡੇ, ਦੂਸਰੇ ਦੇਸ਼ ਦੇ ਰਾਜੇ ਨਾਲ ਵਪਾਰੀਆਂ ਦਾ ਸੰਬੰਧ ਹੋਣਾ ਇਹ ਗੱਲ ਕੁਦਰਤੀ ਹੈ, ਵੱਡੇ ਵਪਾਰੀ ਲੋਕਾਂ ਦਾ ਸੰਬੰਧ ਹੋ ਜਾਂਦਾ ਹੈ ਦੇਸ਼ ਦੇ ਰਾਜਾਂ ਦੇ ਨਾਲ। ਸੋਚਣ ਵਾਲੀ ਗੱਲ ਇਹ, ਵਪਾਰੀ ਤੇ ਉੱਥੇ ਹੋਰ ਵੀ ਆਉਂਦੇ ਹੋਣਗੇ, ਪਰ ਲੰਕਾ ਦੇ ਰਾਜੇ ਸ਼ਿਵਨਾਭ ਨੂੰ ਭਾਈ ਮਨਸੁਖ ਦੀ ਕਿਹੜੀ ਗੱਲ ਨੇ ਪ੍ਰਭਾਵਿਤ ਕੀਤਾ ਕਿ ਉਹਨੇ ਇਹਨਾਂ ਦਾ ਅਸਰ ਕਬੂਲ ਕੀਤਾ, ਜਿਸ ਕਰਕੇ ਉਹਦੇ ਮਨ ਚ ਆਈ ਕਿ ਮੈਨੂੰ ਵੀ ਉਹਨਾਂ ਮਹਾਂਪੁਰਖਾਂ ਦੇ ਦਰਸ਼ਨ ਹੋ ਸਕਦੇ ਨੇ ਜਿਨ੍ਹਾਂ ਦੇ ਲੜ ਤੂੰ ਲੱਗਾ। ਉਹ ਕਿਹੜੀ ਗੱਲ ਸੀ ਜਿਸ ਗੱਲ ਤੋਂ ਸ਼ਿਵਨਾਭ ਪ੍ਰਭਾਵਿਤ ਹੁੰਦਾ? ਉਹਨੇ ਸਵੇਰੇ ਜੇ ਪਾਠ ਨਹੀਂ ਸੁਣਿਆ ਹੋਵੇਗਾ ਵੀ ਭਾਈ ਮਨਸੁਖ ਜੀ ਸਵੇਰ ਦੇ ਅੰਮ੍ਰਿਤ ਵੇਲੇ ਕਿਹੜੀ ਬਾਣੀ ਪੜ੍ਹਦੇ ਆ, ਉਹਨੂੰ ਨਹੀਂ ਸਮਝ ਆਈ ਹੋਵੇਗੀ, ਉਹਨੂੰ ਸੋਦਰ ਦੀ ਸਮਝ ਨਹੀਂ ਆਈ ਹੋਵੇਗੀ,
ਸਮਝ ਕਿਸ ਗੱਲ ਦੀ ਆਈ ਹੋਵੇਗੀ ਕਿ ਇਹਦਾ ਬਿਹੇਵੀਅਰ ਕਿਸ ਤਰ੍ਹਾਂ ਦਾ, ਮਨਸੁਖ ਬਿਹੇਵ ਕਿਸ ਤਰ੍ਹਾਂ ਕਰ ਰਿਹਾ ਹੈ, ਇਹਦੀ ਕਰਨੀ ਕਿਸ ਤਰ੍ਹਾਂ ਦੀ ਆ, ਇਹਦਾ ਕਿਰਦਾਰ ਕਿਸ ਤਰ੍ਹਾਂ ਦਾ ਵਪਾਰ ਦੇ ਵਿੱਚ। ਭਾਈ ਮਨਸੁਖ ਦੇ ਕਿਰਦਾਰ ਨੇ ਉਸ ਰਾਜੇ ਨੂੰ ਪ੍ਰਭਾਵਿਤ ਕੀਤਾ। ਦੂਸਰੀ ਮਿਸਾਲ ਆਪ ਨਾਲ ਸਾਂਝੀ ਕਰਦਾ ਹੈ, ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਨਾਂ ਨਾਲ 700 ਦੇ ਕਰੀਬ ਸਿੱਖ ਗ੍ਰਿਫਤਾਰ ਹੋਏ। ਉਹਨਾਂ ਦੇ ਵਿੱਚ ਇੱਕ ਨੌਜਵਾਨ ਵੀ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ ਤਾਂ ਉਹ ਸਾਰਿਆਂ ਨੂੰ ਦਿੱਲੀ ਲੈ ਜਾਂਦੇ ਨੇ, ਫਕਸੀਅਤ ਬਾਦਸ਼ਾਹ ਦਾ ਰਾਜ। ਇੱਕ ਮਾਂ ਵਿਚਾਰੀ ਤਰਲੇ ਲੈਂਦੀ ਆ ਕਿ ਮੇਰਾ ਪੁੱਤ ਭੁਲੇਖੇ ਨਾਲ ਫੜ ਕੇ ਲੈ ਗਏ ਨੇ, ਉਹ ਅਸਲ ਵਿੱਚ ਸਿੱਖ ਨਹੀਂ ਹੈ। ਅਸੀਂ ਉਹ ਸਾਰੀ ਸਾਖੀ ਸੁਣਦੇ ਹਾਂ ਵੀ ਉਹ ਕਿਵੇਂ ਉਹਨੇ ਤਰਲੇ ਲਏ। ਹੁਣ ਫਕਸੀਅਤ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਇੱਕ ਰਤਨ ਚੰਦ ਅਹਿਲਕਾਰ ਹੈ, ਉਹ ਦੀਵਾਨ ਹੈ, ਉਹਦੇ ਡਿਪਾਰਟਮੈਂਟ ਦਾ ਕਹਿ ਲਓ ਤੁਸੀਂ ਅਸਟੇਬਲਿਸ਼ਮੈਂਟ ਦਾ ਰਤਨ ਚੰਦ, ਉਹ ਅਹਿਲਕਾਰ ਹੈ। ਇਹ ਮਾਂ ਵਿਚਾਰੀ ਰਤਨ ਚੰਦ ਨੂੰ ਮਿਲੀ ਵੀ ਅਸੀਂ ਅਸਲ ਚ ਸਿੱਖ ਨਹੀਂ ਹਾਂ, ਅਸੀਂ ਹਿੰਦੂ ਹਾਂ, ਸੇ ਮੇਰੇ ਪੁੱਤ ਨੂੰ ਭੁਲੇਖੇ ਨਾਲ ਇਹਨਾਂ ਨੇ ਗ੍ਰਿਫਤਾਰ ਕਰਕੇ ਲੈ ਆਂਦਾ ਤੇ ਮੈਂ ਤਰਲਾ ਲੈਣੀ ਆ ਕਿ ਇਹਨੂੰ ਛਡਾਇਆ ਜਾਵੇ। ਰਤਨ ਚੰਦ ਨੇ ਸਿਫਾਰਿਸ਼ ਕੀਤੀ ਫਰਕਸ਼ੀਅਰ ਬਾਸਤਾ ਦੇਖੋ ਵੀ ਇਹ ਮਾਂ ਦੀ ਆਈ ਆ, ਇਹ ਗੱਲ ਕਰਦੀ ਆ ਕਿ ਅਸੀਂ ਸਿੱਖ ਨਹੀਂ, ਸਾਡੇ ਬੱਚੇ ਨੂੰ ਭੁਲੇਖੇ ਨਾਲ ਲੈ ਆਂਦਾ ਗਿਆ ਹੈ। ਕਹਿਣ ਲੱਗਾ ਫਰਕਸ਼ੀਅਰ ਨੇ ਕਿਹਾ ਰਤਨ ਚੰਦ ਤੂੰ ਮਾਂ ਤੇ ਭਰੋਸਾ ਕਰ ਰਿਹਾ, ਠੀਕ ਹੈ, ਤੇ ਮਨ ਚ ਇਹ ਵੀ ਆ ਕਿ ਮੈਂ ਤੇਰੇ ਤੇ ਭਰੋਸਾ ਕਰਾਂ, ਇਹ ਵੀ ਗੱਲ ਮੈਂ ਮੰਨਦਾ, ਪਰ ਮੇਰੀ ਇੱਕ ਗੱਲ ਸੁਣ ਲਾ, ਮੈਂ ਚਾਹੁੰਦਾ ਕਿ ਮੈਂ ਉਸ ਨੌਜਵਾਨ ਨੂੰ ਸਾਹਮਣੇ ਸਦਾ। ਤੇ ਉਹ ਰਤਨ ਚੰਦ ਹੈਰਾਨ ਹੋ ਗਿਆ ਕਿ ਅਸੀਂ ਝੂਠ ਨਹੀਂ ਬੋਲ ਰਹੇ ਤੁਹਾਨੂੰ, ਮੈਂ ਤੁਹਾਡਾ ਅਹਿਲਕਾਰ ਹਾਂ, ਕਹਿੰਦਾ ਨੇ ਝੂਠ ਨਹੀਂ, ਪਰ ਮੈਨੂੰ ਇਸ ਗੱਲ ਦੇ ਸਿੱਖਾਂ ਦੇ ਕਿਰਦਾਰ ਤੇ ਯਕੀਨ ਹੈ। ਸੰਗਤ ਜੀ ਉਹ ਮੁਸਲਮ ਮੁਗਲ ਬਾਦਸ਼ਾਹ ਹੈ, ਉਹ ਕਹਿ ਕੀ ਰਿਹਾ, ਉਹ ਕਹਿੰਦਾ ਮੈਨੂੰ ਸਿੱਖਾਂ ਦੇ ਕਿਰਦਾਰ ਤੇ ਇਸ ਗੱਲੋਂ ਯਕੀਨ ਹੈ ਕਿ ਇਹ ਮੌਤ ਤੋਂ ਡਰਦੇ ਕਦੀ ਝੂਠ ਨਹੀਂ ਬੋਲਣਗੇ, ਇਹ ਸੱਚ ਬੋਲਣਗੇ। ਜੇ ਉਹ ਸਿੱਖ ਹੋਇਆ ਉਹ ਕਦੀ ਝੂਠ ਨਹੀਂ ਬੋਲੇਗਾ, ਉਹ ਕਹੇਗਾ ਕਿ ਮੈਂ ਸਿੱਖ ਹਾਂ। ਇਹੋ ਗੱਲ ਹੋਈ ਜਦੋਂ ਉਸ ਨੌਜਵਾਨ ਨੂੰ ਸੱਦਿਆ ਗਿਆ, ਇੱਧਰ ਆਓ ਕਾਕਾ ਜੀ, ਤੁਹਾਡੀ ਮਾਤਾ ਆਈ, ਇਹ ਆਂਦੀ ਹੈ ਕਿ ਤੁਸੀਂ ਭੁਲੇਖੇ ਨਾ ਫੜ ਕੇ ਤੈਨੂੰ ਲੈ ਆਂਦਾ, ਤੂੰ ਸਿੱਖ ਨਹੀਂ, ਇਹਦੇ ਵਿੱਚ ਸੱਚਾਈ ਕੀ ਹੈ? ਫਰਕਸ਼ੀਅਰ ਬਾਤ ਪੁੱਛ ਰਿਹਾ, ਰਤਨ ਚੰਦ ਕੋਲ ਖਲੋਤਾ ਹੈ, ਮਾਤਾ ਕੋਲ ਖਲੋਤੀ ਹੈ। ਨੌਜਵਾਨ ਨੇ ਜਵਾਬ ਦਿੱਤਾ, ਇਹ ਗੱਲ 100% ਸੱਚ ਹੈ ਕਿ ਇਹ ਮੇਰੀ ਮਾਂ ਹੈ, ਇਹਦੇ ਵਿੱਚ ਕੋਈ ਝੂਠ ਨਹੀਂ, ਇਹ ਮੇਰੀ ਮਾਂ ਹੈ, ਲੇਕਿਨ ਇਹ ਗੱਲ 200% ਝੂਠ ਹੈ ਕਿ ਮੈਂ ਸਿੱਖ ਨਹੀਂ ਹਾਂ, ਮੈਂ ਸਿੱਖ ਹਾਂ। ਐਸਾ ਇਹ ਗੱਲਾਂ ਹੁਣ ਜਦੋਂ ਸਾਹਮਣੇ ਹੋਈਆਂ, ਅਹਿਲਕਾਰ ਰਤਨ ਚੰਦ ਵੀ ਸਿਰ ਨੀਵਾਂ ਕੀਤਾ, ਮਾਤਾ ਵੀ ਹੈਰਾਨ ਆ। ਗੱਲ ਸਾਰੀ ਕੀ ਸੀ, ਸਿੱਖਾਂ ਨਾਲ ਬੇਸ਼ੱਕ ਦੁਸ਼ਮਣੀ ਹੈ ਫਰਕਸ਼ੀਅਰ ਨੂੰ, ਪਰ ਸਿੱਖਾਂ ਦਾ ਕਿਰਦਾਰ ਇਹਦੇ ਅੱਗੇ ਉਹ ਸਿਰ ਝੁਕਾਉਂਦਾ ਹੈ। ਕਿਰਦਾਰ ਕਿਸ ਚੀਜ਼ ਨਾਲ ਬਣਿਆ, ਕਿਉਂਕਿ ਉਹ ਰੱਬੀ ਯਾਦ ਨੂੰ ਆਪਣੇ ਮਨ 'ਚ ਜਿਸ ਬੰਦੇ ਨੇ ਟਿਕਾ ਲਿਆ, ਉਹਦੇ ਜੀਵਨ ਦਾ ਢੰਗ ਬਦਲ ਜਾਂਦਾ, ਉਹਦੇ ਜੀਵਨ ਦੇ ਵਿੱਚ ਨਿਆਰਾਪਣ ਆ ਜਾਂਦਾ, ਉਹਦੇ ਬੋਲਚਾਲ ਦੇ ਵਿੱਚ ਇਹ ਸਲਾਹਣਯੋਗ ਬਣ ਜਾਂਦਾ। ਇਹ ਗੱਲ ਸੀ ਕਿਰਦਾਰ ਦੀ ਡਿਵੈਲਪਮੈਂਟ ਸਾਡੀ ਉਹਦੇ ਨਾਮ ਸਿਮਰਨ ਤੋਂ ਕਰਕੇ ਹੁੰਦੀ। ਪਰ ਹੋਇਆ ਕਿ 1849 ਤੋਂ ਬਾਅਦ ਜਦੋਂ ਅੰਗਰੇਜ਼ ਰਾਜ ਦਾ ਇੱਥੇ ਬੋਲਬਾਲਾ ਹੋ ਜਾਂਦਾ, ਉਸ ਵੇਲੇ ਜਿਹੜਾ ਨਾਮ ਸਿਮਰਨ ਦਾ ਸੰਕਲਪ ਸੀ ਨਾ, ਇਹਦੇ ਦ੍ਰਿਸ਼ਟੀਕੋਣ ਦੇ ਵਿੱਚ ਕੋਈ ਥੋੜ੍ਹੀ ਤਬਦੀਲੀ ਆ ਗਈ, ਪਰ ਥੋੜ੍ਹੀ ਆ ਗਈ ਸਿੱਖਾਂ ਦੀ ਮਾਨਸਿਕਤਾ ਵਿੱਚ ਇਸ ਤਰ੍ਹਾਂ ਦੀ ਗੱਲ ਆ ਗਈ ਕਿ ਇਸ ਗੱਲ ਨੂੰ ਨਾਮ ਸਿਮਰਨ ਕਿਹਾ ਜਾਂਦਾ। ਇਹ ਜਿਹੜਾ ਭੁਲੇਖਾ ਸੀ ਅਸੀਂ ਗੁਰਬਾਣੀ ਤੋਂ ਛੱਡ ਕੇ ਨਹੀਂ ਸਾਂ ਕਲੀਅਰ ਨਹੀਂ ਸਾਂ ਕਰ ਸਕਦੇ, ਅਸੀਂ ਗੁਰਬਾਣੀ ਦੇ ਵਿੱਚੋਂ ਹੀ ਵਿਚਾਰਨ ਦਾ ਯਤਨ ਕਰੀਏ ਕਿ ਰੱਬੀ ਨਾਮ ਸਿਮਰਨ ਕੀ ਆ, ਇਹ ਰੱਬ ਦੀ ਯਾਦ ਕੀ ਹੈ, ਇਹਨੂੰ ਕਿਵੇਂ ਸਮਝੀਏ। ਸਾਰਿਆ ਹਾਲੇ ਕੋਈ ਉਲਝਣ ਨਹੀਂ ਆ, ਗੁਰਬਾਣੀ ਦੇ ਵਿੱਚੋਂ ਸਾਨੂੰ ਮਿਲ ਜਾਂਦੀ ਹੈ। ਮਿਸਾਲ ਦੇ ਤੌਰ ਤੇ ਮੈਂ ਆਪਦੇ ਸਾਹਮਣੇ 3 ਗੁਰਬਾਣੀ ਦੇ ਪ੍ਰਮਾਣ ਰੱਖ ਰਿਹਾ। 2 ਪ੍ਰਮਾਣ ਨੇ ਸੁਖਮਨੀ ਸਾਹਿਬ ਦੀ ਬਾਣੀ 'ਚ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਦੂਸਰਾ ਸਭ ਤੇ ਉੱਤਮ ਹਰ ਕੀ ਕਥਾ, ਤੀਸਰਾ ਸਭ ਸਹਿ ਉੱਪਰ ਗੁਰ ਸ਼ਬਦ ਵਿਚਾਰ। ਸੰਗਤ ਇਹ 3 ਪ੍ਰਮਾਣ ਨੇ, ਜੇ ਅਸੀਂ ਵਿਵੇਕ ਰਾਹੀਂ ਨਾ ਸਮਝਣ ਦਾ ਯਤਨ ਕਰੀਏ ਵੀ ਪਾਤਸ਼ਾਹ ਸਾਨੂੰ ਕੀ ਕਹਿ ਰਹੇ ਨੇ, ਤੇ ਸਾਡੇ ਅੰਦਰ ਉਲਝਣ ਪੈਦਾ ਹੋ ਜਾਏਗੀ। ਉਲਝਣ ਇਹ ਵੀ ਕਿਹੜਾ ਕੰਮ ਸਭ ਤੋਂ ਪਹਿਲਾਂ ਕੀਤਾ ਜਾਵੇ, ਕੀ ਨਾਮ ਸਿਮਰਨ ਨੂੰ ਪਹਿਲ ਦਿੱਤੀ ਜਾਵੇ, ਕੀ ਹਰ ਕੀ ਕਥਾ ਨੂੰ ਪਹਿਲ ਦਿੱਤੀ ਜਾਵੇ, ਕੀ ਸ਼ਬਦ ਦੀ ਵਿਚਾਰ ਨੂੰ ਪਹਿਲ ਦਿੱਤੀ ਜਾਵੇ। ਇਸ ਉਲਝਣ ਕਰਕੇ ਕੁਝ ਸਮਝ ਨਹੀਂ ਸਕਾਂਗੇ ਵੀ ਕਿਸ ਤਰ੍ਹਾਂ ਇਹਨੂੰ ਸਮਝੀਏ ਅਸੀਂ ਇਸ ਗੱਲ ਨੂੰ। ਇਹਨੂੰ ਸਮਝਣ ਵਾਸਤੇ ਸਾਨੂੰ ਗੁਰਬਾਣੀ ਦਾ ਆਸਰਾ ਹੀ ਲੈਣਾ ਪਵੇਗਾ। ਉਹ ਕਿਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਉਹ ਕਹਿਣ ਲੱਗੇ ਮੇਰੇ ਤੇ ਗੁਰੂ ਨੇ ਬੜੀ ਕਿਰਪਾ ਕੀਤੀ, ਜਿਹੜਾ ਮੈਨੂੰ ਉਹਨਾਂ ਨੇ ਇੱਕ ਸ੍ਰੇਸ਼ਟ ਉਪਦੇਸ਼ ਇਹ ਦਿੱਤਾ ਹੈ ਕਿ ਪ੍ਰਮਾਤਮਾ ਦੀ ਸਿਫਤ ਸਲਾਹ ਹੀ ਪ੍ਰਮਾਤਮਾ ਦਾ ਨਾਮ ਹੈ ਅਤੇ ਇਹ ਹੀ ਮਨ ਦਾ ਆਸਰਾ ਹੈ। ਫਿਰ ਬੇਨਤੀ ਕਰਦਾ ਕਿ ਗੁਰੂ ਨੇ ਇਹ ਸ੍ਰੇਸ਼ਟ ਉਪਦੇਸ਼ ਦਿੱਤਾ ਹੈ ਕਿ ਗੁਰ ਉਪਦੇਸ਼ ਕਹਿਓ ਇਹ ਸਾਰ ਸ੍ਰੇਸ਼ਟ, ਗੁਰੂ ਨੇ ਇਹ ਉਪਦੇਸ਼ ਦਿੱਤਾ ਹੈ ਜੋ ਸ੍ਰੇਸ਼ਟ ਹੈ ਕਿ ਹਰ ਕੀਰਤ ਮਨ ਨਾਮ ਆਧਾਰ, ਹਰੀ ਦੀ ਕੀਰਤੀ ਹੀ ਪਰਮੇਸ਼ਰ ਦਾ ਨਾਮ ਹੈ।
ਹਰੀ ਦੀ ਕੀਰਤੀ ਹੀ ਮਨ ਦਾ ਆਸਰਾ ਹੈ। ਸਾਨੂੰ ਇਸ ਪ੍ਰਮਾਣ ਚੋਂ ਇਹ ਸੋਝੀ ਮਹਾਰਾਜ ਬਖਸ਼ਦੇ ਆ ਵੀ ਪਰਮਾਤਮਾ ਦੀ ਸਿਫਤ ਸਲਾਹ ਕਰ, ਇਹੀ ਪਰਮਾਤਮਾ ਦਾ ਨਾਮ ਸਿਮਰਨ ਹੈ ਔਰ ਇਹੀ ਤੇਰੇ ਮਨ ਦਾ ਆਸਰਾ ਹੈ। ਮਨ ਆਧਾਰ, ਮਨ ਦਾ ਆਸਰਾ ਇਹੀ ਹੈ ਤੇਰਾ। ਫਿਰ ਥੋੜੀ ਜਿਹੀ ਮਨ ਚ ਆ ਜਾਂਦੀ ਹੈ ਵੀ ਜੇ ਪਰਮਾਤਮਾ ਦੀ ਸਿਫਤ ਸਲਾਹ ਹੈ, ਇਹਨੂੰ ਅਸੀਂ ਕਿਸ ਤਰ੍ਹਾਂ ਕਰੀਏ, ਕਿਸ ਗੱਲ ਨੂੰ ਕਿਹਾ ਜਾਂਦਾ ਪਰਮਾਤਮਾ ਦੇ ਗੁਣ ਗਾਉਣੇ, ਕਿਸ ਤਰ੍ਹਾਂ ਗੁਣ ਗਾਈਏ, ਕੀ ਕਹੀਏ ਅਸੀਂ ਆਪਣੇ ਮੂੰਹੋਂ, ਕਿਹੜੀ ਗੱਲ ਕੀਤੀ ਜਾਵੇ ਕਿ ਜਿਹਨੂੰ ਇਹ ਅਸੀਂ ਮਨ ਚ ਤਸੱਲੀ ਹੋਵੇ, ਅਸੀਂ ਪਰਮਾਤਮਾ ਦੇ ਗੁਣ ਗਾ ਰਹੇ ਹਾਂ, ਉਹਦੀ ਸਿਫਤ ਸਲਾਹ ਕਰ ਰਹੇ ਹਾਂ। ਸਾਡੀ ਇਸ ਉਲਝਣ ਦਾ ਹੱਲ ਗੁਰੂ ਅਮਰਦਾਸ ਮਹਾਰਾਜ ਨੇ ਬੜੇ ਸਰਲ ਸ਼ਬਦਾਂ ਵਿੱਚ ਉਹਨਾਂ ਕਿਰਪਾ ਕੀਤੀ, ਆਖਣ ਲੱਗੇ ਵੇਖੋ ਬੜੀ ਸਾਫ਼ ਜੀ ਗੱਲ ਹੈ, ਸਤਿਗੁਰਾਂ ਦੀ ਬਾਣੀ ਹੀ ਪਰਮੇਸ਼ਰ ਦੀ ਸਿਫਤ ਸਲਾਹ ਹੈ। ਸਤਿਗੁਰਾਂ ਦੀ ਬਾਣੀ ਹੀ ਪਰਮੇਸ਼ਰ ਦੀ ਸਿਫਤ ਸਲਾਹ ਹੈ ਔਰ ਇਹ ਬਾਣੀ ਹੀ ਸਾਨੂੰ ਪਰਮੇਸ਼ਰ ਦੇ ਨਾਲ ਮਿਲਾਪ ਕਰਾ ਦਿੰਦੀ ਹੈ। ਵਾਹ ਵਾਹ ਬਾਣੀ ਸੱਚ ਹੈ, ਸੱਚ ਮਿਲਾਵਾ ਹੋਏ, ਵਾਹ ਵਾਹ ਸਿਫਤ ਸਲਾਹ, ਇਹ ਬਾਣੀ ਪਰਮਾਤਮਾ ਦੀ ਸਿਫਤ ਸਲਾਹ ਹੈ। ਵਾਹ ਵਾਹ ਬਾਣੀ ਸੱਚ ਹੈ, ਸੱਚ ਮਿਲਾਵਾ ਹੋਏ, ਇਹ ਸੱਚ ਨਾਲ ਸਾਡਾ ਮਿਲਾਪ ਕਰਾ ਦਿੰਦੀ ਹੈ। ਹੁਣ ਤੱਕ ਇਹਨਾਂ ਦੋ ਪ੍ਰਮਾਣਾਂ ਚੋਂ ਅਸੀਂ ਇਹ ਸਮਝ ਸਕੇ ਹਾਂ ਕਿ ਪਰਮਾਤਮਾ ਦੀ ਸਿਫਤ ਸਲਾਹ ਅਤੇ ਪਰਮਾਤਮਾ ਦਾ ਨਾਮ ਜਪਣਾ, ਇਹਨਾਂ ਚ ਕੋਈ ਫਰਕ ਨਹੀਂ ਹੈ। ਪਰਮਾਤਮਾ ਦੀ ਸਿਫਤ ਸਲਾਹ ਹੀ ਪਰਮਾਤਮਾ ਦਾ ਨਾਮ ਸਿਮਰਨ ਹੈ। ਹੁਣ ਤੀਸਰਾ ਵਚਨ ਹੈ ਗੁਰ ਸਭ ਤੇ ਉੱਪਰ, ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਇਹਦੇ ਅਰਥ ਆਪ ਸਾਰੇ ਜਾਣਦੇ ਹੋ ਵੀ ਗੁਰੂ ਦੇ ਸ਼ਬਦ ਦੀ ਵਿਚਾਰ ਨੂੰ ਆਪਣੀ ਵਿਚਾਰ ਬਣਾ ਲੈਣ, ਸਭ ਤੋਂ ਉੱਤਮ ਕੰਮ ਇਹ, ਸਭ ਤੋਂ ਉੱਤਮ ਵੀ ਆਪਣੀ ਅਸੀਂ ਮੱਤ ਤਿਆਗ ਦੇਣੀ ਤੇ ਗੁਰੂ ਦੀ ਮੱਤ ਦੇ ਅਸੀਂ ਧਾਰਨੀ ਹੋ ਜਾਣਾ, ਤੇ ਗੁਰੂ ਦੀ ਮੱਤ ਦੇ ਕਦੋਂ ਧਾਰਨੀ ਬਣਾਂਗੇ, ਜਦੋਂ ਅਸੀਂ ਗੁਰੂ ਦੇ ਸ਼ਬਦ ਨੂੰ ਸਮਝਾਂਗੇ, ਉਹਨੂੰ ਸਮਝਾਂਗੇ ਤੇ ਫਿਰ ਉਸ ਵਿਚਾਰ ਨੂੰ ਅਸੀਂ ਆਪਣੀ ਵਿਚਾਰ ਬਣਾ ਲਾਂਗੇ। ਇਸ ਗੱਲ ਨੂੰ ਕਿਹਾ ਜਾਂਦਾ ਹੈ ਵੀ ਸਭ ਸਹਿ ਉੱਪਰ ਗੁਰ ਸ਼ਬਦ ਵਿਚਾਰ। ਆਓ ਹੁਣ ਆਪਾਂ ਤਿੰਨਾਂ ਪ੍ਰਮਾਣਾਂ ਨੂੰ ਇਕੱਠਿਆਂ ਕਰਕੇ ਸਮਝਣ ਦਾ ਯਤਨ ਕਰੀਏ ਵੀ ਤਿੰਨਾਂ ਨੂੰ ਇੱਕੇ ਥਾਂ ਤੇ ਕਿਵੇਂ ਰੱਖੀਏ। ਉਹ ਸੰਗਤ ਜੀ ਇਸ ਤਰ੍ਹਾਂ, ਜੇ ਸਿੱਖ ਦਾ ਜੀਵਨ ਗੁਰਬਾਣੀ ਦੇ ਅਨੁਸਾਰ ਹੈ, ਜਿਹੜਾ ਮਨੁੱਖ ਗੁਰਬਾਣੀ ਦੇ ਅਨੁਸਾਰ ਜੀਉ ਰਿਹਾ, ਰੱਬ ਨੂੰ ਉਹ ਹੀ ਚੇਤੇ ਬਾਰ ਬਾਰ ਕਰਦਾ ਹੈ, ਉਹਦੇ ਚੇਤੇ ਚ ਹੀ ਰੱਬ ਦੀ ਯਾਦ ਟਿਕਦੀ ਹੈ, ਉਹ ਹੀ ਨਾਮ ਸਿਮਰਨ ਕਰਦਾ ਹੈ। ਕੌਣ? ਜਿਹੜਾ ਗੁਰਬਾਣੀ ਦੇ ਅਨੁਸਾਰ ਜੀ ਰਿਹਾ ਹੈ। ਦੂਸਰੀ ਗੱਲ, ਜਿਹੜਾ ਗੁਰਬਾਣੀ ਦੇ ਅਨੁਸਾਰ ਜੀ ਰਿਹਾ ਹੈ, ਉਸੇ ਨੂੰ ਰੱਬ ਦੀਆਂ ਗੱਲਾਂ ਕਰਨੀਆਂ ਤੇ ਸੁਣਨੀਆਂ ਚੰਗੀਆਂ ਲੱਗਦੀਆਂ ਨੇ, ਹਰ ਕੀ ਕਥਾ ਉਹੀ ਹੈ, ਉਹੋ ਹੀ ਸੁਣਦਾ ਤੇ ਉਹੋ ਹੀ ਕਰਦਾ, ਇਹ ਉਹੋ ਹੀ ਆ। ਕੌਣ? ਜਿਹੜਾ ਗੁਰਬਾਣੀ ਦੇ ਅਨੁਸਾਰ ਜੀ ਰਿਹਾ ਹੈ। ਤੀਸਰਾ ਪ੍ਰਮਾਣ, ਜਿਹੜਾ ਬੰਦਾ ਗੁਰਬਾਣੀ ਦੇ ਅਨੁਸਾਰ ਜੀ ਰਿਹਾ ਹੈ, ਉਹ ਤਾਂ ਹੀ ਗੁਰਬਾਣੀ ਦੇ ਅਨੁਸਾਰ ਜੀ ਰਿਹਾ, ਉਹਨੇ ਗੁਰੂ ਦੇ ਸ਼ਬਦ ਨੂੰ ਸਮਝ ਲਿਆ, ਉਹਦੇ ਅਨੁਸਾਰ ਆਪਣੇ ਜੀਵਨ ਨੂੰ ਢਾਲ ਲਿਆ। ਗੁਰਬਾਣੀ ਅਨੁਸਾਰ ਜੀਵਨ ਦੇ ਵਿੱਚ ਹੀ ਸਾਨੂੰ ਇਹ ਤਿੰਨੇ ਗੱਲਾਂ ਉਪਦੇਸ਼ ਉਹਨਾਂ ਦੇ ਮਿਲ ਜਾਂਦੇ ਨੇ, ਇਸੇ ਵਿੱਚ ਹੀ ਨਾਮ ਸਿਮਰਨ ਹੈ, ਇਸੇ ਵਿੱਚ ਹੀ ਹਰ ਕੀ ਕਥਾ ਹੈ, ਇਸੇ ਵਿੱਚ ਹੀ ਸਭ ਗੁਰ ਸ਼ਬਦ ਦੀ ਵਿਚਾਰ ਹੈ, ਇਸੇ ਗੁਰਬਾਣੀ ਅਨੁਸਾਰ ਜੀਵਨ ਦੇ ਵਿੱਚ। ਫਿਰ ਵੀ ਮੈਂ ਬੇਨਤੀ ਕਰਦਾ, ਮੰਨ ਲਓ ਗੱਲ ਪਕੜ ਚ ਨਹੀਂ ਆਉਂਦੀ ਸਾਡੇ, ਉਹਦਾ ਹੱਲ ਫਿਰ ਇੱਕੋ ਹੀ ਹੈ ਕਿ ਮਾਲਕ ਅੱਗੇ ਬੇਨਤੀ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰੋ ਕਿ ਦੀਜੇ ਬੁੱਧ ਬਵੇਕਾ, ਕਿ ਅਸੀਂ ਸਮਝ ਸਕੀਏ ਕਿ ਨਾਮ ਸਿਮਰਨ, ਉਹਦੀ ਕਥਾ ਕਰਨੀ ਪਰਮਾਤਮਾ ਦੀ, ਤੇ ਸ਼ਬਦ ਦੀ ਵਿਚਾਰ, ਇਹਨਾਂ ਤਿੰਨਾਂ ਗੱਲਾਂ ਨੂੰ ਅਸੀਂ ਵੱਖ ਵੱਖ ਕਦੀ ਵੀ ਨਹੀਂ ਕਰ ਸਕਦੇ, ਇਹਨਾਂ ਨੂੰ ਇੱਕੇ ਹੀ ਐਂਗਲ ਤੋਂ ਸਮਝਾਂਗੇ ਤੇ ਸਾਡੇ ਅੰਦਰ ਮਨ ਤੇ ਇਸ ਗੱਲ ਦਾ ਅਸਰ ਹੋਵੇਗਾ, ਸਾਡਾ ਜੀਵਨ ਇਸ ਤਰ੍ਹਾਂ ਦਾ ਬਣ ਜਾਵੇਗਾ। ਅਗਲੀ ਗੱਲ ਮੈਂ ਤੁਹਾਨੂੰ ਬੇਨਤੀ ਕਰਦਾ, ਸਾਡੇ ਬੜੀ ਇਹਨਾਂ ਨੇ ਵਿਪਰ ਪ੍ਰੇਰਿਤ ਲਿਖਾਰੀਆਂ ਨੇ ਜੋ ਚਾਲਾਂ ਚੱਲੀਆਂ, ਜੋ ਕਾਢਾਂ ਕੱਢੀਆਂ, ਬੜੀਆਂ ਅਜੀਬ ਸਨ। ਅਜੀਬ ਇਸ ਤਰ੍ਹਾਂ ਕਿ ਉਹਨਾਂ ਨੇ ਸਾਡੇ ਸਾਹਮਣੇ ਇੱਕ ਨਵਾਂ ਕਾਢ ਕੱਢ ਦਿੱਤੀ, ਉਹ ਸੀ ਸੁਖਣਾ ਦੀ। ਇੱਕ ਨਵੀਂ ਗੱਲ, ਸੁਖਣਾ ਕੀ ਆ? ਰੱਬ ਦੇ ਨਾਲ ਡੀਲ ਕਰਨੀ ਵੀ ਹੇ ਪ੍ਰਮਾਤਮਾ, ਮੇਰਾ ਅਮਕਾ ਕੰਮ ਤੁਸੀਂ ਕਰ ਦਿਓ, ਜੇ ਇਹ ਕੰਮ ਪੂਰਾ ਹੋ ਗਿਆ ਤੇ ਉਹਦੇ ਵਾਸਤੇ ਮੈਂ ਉਹਦੇ ਅਵਜਾਨੇ ਵਿੱਚ ਇਹ ਭੇਟਾ ਕਰਾਂਗਾ। ਬਸ ਇਸ ਗੱਲ ਨੂੰ ਸੁਖਣਾ ਦੀ ਮਨੌਤ ਕਿਹਾ ਜਾਂਦਾ ਹੈ। ਭਾਈ ਵੀਰ ਸਿੰਘ ਹੋਣਾ ਨੇ ਬੜਾ ਸਪਸ਼ਟ, ਭਾਈ ਵੀਰ ਸਿੰਘ ਨੇ, ਭਾਈ ਕਾਨ ਸਿੰਘ ਹੋਣਾ ਨੇ ਗੁਰਮਤਿ ਮਾਰਤੰਡ ਵਿੱਚ ਪੰਨਾ ਨੰਬਰ 337 ਤੇ ਇਹ ਜ਼ਿਕਰ ਕੀਤਾ ਹੈ ਵੀ ਇਹ ਸੁਖਣਾ ਦੀ ਮਨੌਤ ਗੁਰਮਤਿ ਚ ਵਿਰੋਧੀ ਮਤ ਹੈ, ਇਹ ਬਿਲਕੁਲ ਗੁਰਮਤਿ ਦਾ ਮਤ ਨਹੀਂ ਹੈ। ਸੁਖਣਾ ਦੀ ਮਨੌਤ ਜਿਹੜੀ ਹੈ ਉਹ ਇਹਦੀ ਡੈਫੀਨੇਸ਼ਨ ਦਿੰਦੇ ਆ ਵੀ ਸੁੱਖ ਦੀ ਪ੍ਰਾਪਤੀ ਵਾਸਤੇ ਤੇ ਦੁੱਖਾਂ ਦੀ ਨਿਵਿਰਤੀ ਵਾਸਤੇ ਕੁਛ ਭੇਟਾ ਦੇਣ ਦੀ ਪ੍ਰਤਿਗਿਆ ਕਰਨੀ ਹੀ ਸੁਖਣਾ ਖੁਆਉਂਦੀ ਹੈ ਔਰ ਇਹ ਸਿੱਖ ਮਤ ਵਿੱਚ ਇਹ ਪ੍ਰਵਾਨ ਨਹੀਂ ਹੈ। ਕਿਉਂ? ਸਿੱਖ ਨੇ ਗੁਰਬਾਣੀ ਤੇ ਭਰੋਸਾ ਕਰਨਾ ਕਿ ਜੇ ਸੁਖ ਦੈਂ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੈਂ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ, ਵੀ ਸੱਚੇ ਪਾਤਸ਼ਾਹ ਮੈਨੂੰ ਆਪਣੀ ਰਜਾ ਦੇ ਵਿੱਚ ਰਾਜੀ ਰੱਖ। ਆ ਹੀ ਆ ਸਿੱਖ ਦਾ ਭਰੋਸਾ ਗੁਰਬਾਣੀ ਦੇ ਉੱਤੇ, ਉਹਨੇ ਸੁਖਣਾ ਵਾਲੇ ਪਾਸੇ ਕਦੀ ਜਾਣਾ ਹੀ ਨਹੀਂ। ਵਿਪਰ ਨੂੰ ਪਤਾ ਸੀ
ਵੀ ਸਿੱਖ ਨੇ ਸਿੱਧਾ ਮੇਰੇ ਆਖੇ 'ਚ ਨਹੀਂ ਆਉਣਾ। ਇਸ ਕਰਕੇ ਉਹਨੇ ਸਿੱਖੀ ਸਲੂਕ ਧਾਰਨ ਕੀਤਾ, ਫਿਰ ਇਹ ਲਿਖਤਾਂ ਲਿਖਣੀਆਂ ਸ਼ੁਰੂ ਕੀਤੀਆਂ। ਸਭ ਤੋਂ ਪਹਿਲਾਂ ਭਾਈ ਮੱਖਣ ਸ਼ਾਹ ਲਬਾਣਾ ਨੂੰ ਪਾਤਰ ਬਣਾਇਆ ਇਸ ਗੱਲ ਦਾ। ਅਸੀਂ ਉਹ ਸਾਖੀ ਸਾਰੇ ਪੜ੍ਹਦੇ ਹਾਂ, ਪਰ ਜਿੰਨਾ ਚਿਰ ਅਸੀਂ ਗੁਰਬਾਣੀ ਦਾ ਆਸਰਾ ਨਹੀਂ ਰੱਖਾਂਗੇ, ਉਹਨਾਂ ਚਿਰ ਅਸੀਂ ਸਾਖੀ ਤੋਂ ਪਾਸੇ ਨਹੀਂ ਜਾ ਸਕਾਂਗੇ। ਸਾਖੀ ਨੇ ਇਹ ਜ਼ਿਕਰ ਕਰ ਦਿੱਤਾ ਵੀ ਭਾਈ ਮੱਖਣ ਸ਼ਾਹ ਲਬਾਣਾ ਨੇ, ਉਹ ਵਪਾਰ ਕਰਦੇ ਸਨ, ਉਹਨਾਂ ਦਾ ਸਮੁੰਦਰੀ ਜਹਾਜ਼ ਸੀ, ਉਹ ਇੱਕ ਵਾਰ ਸਮੁੰਦਰੀ ਜਹਾਜ਼ ਡੁੱਬ ਚੱਲਿਆ ਸਮੁੰਦਰ 'ਚ। ਉਹਨਾਂ ਨੇ ਸੁਖਣਾ ਸੁਖੀ ਵੀ ਹੇ ਸੱਚੇ ਪਾਤਸ਼ਾਹ, ਤੁਸੀਂ ਮੇਰਾ ਜਹਾਜ਼ ਡੁੱਬਣੋਂ ਬਚਾ ਦਿਓ, ਮੈਂ 500 ਮੋਹਰਾਂ ਭੇਟਾ ਕਰਾਂਗਾ। ਤੇ ਜਦੋਂ ਉਹ 500 ਮੋਹਰਾਂ ਇੱਥੇ ਲੈ ਕੇ ਆਏ, ਇੱਥੇ ਇੱਕ ਦੀ ਬਜਾਏ 20 ਗੁਰੂ ਬਣ ਕੇ ਬੈਠੇ ਸਨ, ਉਹ ਫਿਰ ਪੰਜ ਪੰਜ ਮੋਹਰਾਂ ਰੱਖ ਕੇ ਅੱਗੇ ਤੁਰੇ ਗਏ। ਤੇ ਜਦੋਂ ਅਖੀਰ ਤੇ ਲਾਗਲੇ ਘਰ ਵੀ ਪਹੁੰਚੇ, ਤੇ ਉੱਥੇ ਜਾ ਕੇ ਪੰਜ ਮੋਹਰਾਂ ਦਾ ਮੱਥਾ ਟੇਕਿਆ, ਪੰਜ ਮੋਹਰਾਂ ਰੱਖੀਆਂ, ਤੇ ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਕਿਹਾ, ਮੱਖਣ ਸ਼ਾਹ ਤੂੰ ਤੇ ਕਿਹਾ ਸੀ 500 ਮੋਹਰ, ਦੇਖੋ ਹੁਣ ਗੱਲ ਕਿਵੇਂ ਬਦਲੀ ਹੈ। ਵੀ ਉਹ ਗੱਲ ਜੇ ਤੇ ਇੰਨੀ ਲਿਖ ਦਿੰਦਾ ਵੀ ਉਹ ਮੱਖਣ ਸ਼ਾਹ ਜੀ ਆਪਣੀ ਕਿਰਤ ਕਮਾਈ ਦਾ ਦਸਵੰਧ ਦੇਣ ਲਈ ਕਿੱਥੇ ਆਏ ਸਨ, ਤੇ ਫਿਰ ਤੇ ਉਹ ਮਨੌਤ ਦਾ ਉਹਦਾ ਸਿਧਾਂਤ ਟੁੱਟ ਜਾਣਾ ਸੀ। ਪਰ ਉਹਨੂੰ ਪੱਕੇ ਪੈਰੀਂ ਖਿਲਾਰਨ ਵਾਸਤੇ ਆਖਿਆ ਵੀ ਤੁਹਾਂ ਤੇ 500 ਮੋਹਰ ਸੁਖਣਾ ਸੁਖੀ ਸੀ, ਇਹ ਪੰਜ ਮੋਹਰਾਂ ਰੱਖੀਆਂ। ਦੂਸਰੀ ਵਿਪਰ ਦੀ ਸ਼ੈਤਾਨੀ ਵੇਖਣ ਵਾਲੀ ਆ ਸੰਗਤ ਜੀ ਹੋਏ, ਵੀ ਉਹਨੇ ਆਪਣੀ ਗੱਲ ਨੂੰ ਪੱਕਿਆਂ ਕਰਨ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਮੋਢੇ ਤੇ ਜ਼ਖਮ ਵੀ ਬਣਾ ਦਿੱਤਾ ਵੀ ਇਹ ਉਹ ਸਬੂਤ ਆ ਵੀ ਜਦੋਂ ਤੇਰੇ ਸਮੁੰਦਰੀ ਜਹਾਜ਼ ਨੂੰ ਬਚਾਇਆ, ਅਸਲੀਅਤ ਕੀ ਆ, ਸੱਚ ਕੀ ਆ, ਸੰਗਤ ਜੀ ਸੱਚ ਇਹ ਆ ਵੀ ਭਾਈ ਮੱਖਣ ਸ਼ਾਹ ਲਬਾਣਾ ਜੀ ਇੱਕ ਧਨਾੜ ਵਪਾਰੀ ਨੇ, ਵਿੱਚ ਕੋਈ ਸ਼ੱਕ ਨਹੀਂ, ਲੇਕਿਨ ਉਹਦਾ ਆਪਣਾ ਸਮੁੰਦਰੀ ਜਹਾਜ਼ ਕੋਈ ਨਹੀਂ, ਉਹ ਕਿਸੇ ਦੇ ਜਹਾਜ਼ ਤੇ ਸਮਾਨ ਖੜਦੇ ਆ ਤੇ ਢੋਆ ਢਵਾਈ ਕਰਦੇ ਨੇ, ਵਪਾਰ ਚੱਲਦਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਦੂਸਰੀ ਬੇਨਤੀ ਮੇਰੀ ਇਹ ਆ ਵੀ ਭਾਈ ਮੱਖਣ ਸ਼ਾਹ ਲਬਾਣਾ ਜੀ ਗੁਰੂ ਹਰਿਰਾਏ ਸਾਹਿਬ ਦੇ ਵੇਲੇ ਉਹਨਾਂ ਤੋਂ ਸਿੱਖੀ ਧਾਰਨ ਕੀਤੀ ਸੀ, ਉਹਨਾਂ ਦੇ ਹੁਕਮ ਦੇ ਅਨੁਸਾਰ ਆਪਣੀ ਕਮਾਈ ਦਾ ਦਸਵੰਧ ਗੁਰੂ ਦਰਬਾਰ ਵਿੱਚ ਅਕਸਰ ਲੈ ਕੇ ਉਹ ਆਇਆ ਕਰਦੇ ਸਨ। ਇਸ ਵਾਰ ਵੀ ਜਦੋਂ ਉਹ ਬਾਬੇ ਬਕਾਲੇ ਆਏ ਨੇ, 500 ਮੋਹਰ ਲੈ ਕੇ ਆਪਣੇ ਉਸੇ ਦਸਵੰਧ ਦੀ ਮਾਇਆ ਵਿੱਚੋਂ ਹੀ ਗੁਰੂ ਪਾਤਸ਼ਾਹ ਦੇ ਹਾਜ਼ਰ ਹੋਣ ਆਏ ਸਨ। ਜਦੋਂ ਇੱਥੇ ਇੱਕ ਦੀ ਬਜਾਏ 20 ਬੰਦੇ ਬੈਠੇ ਵੇਖੇ, ਗੁਰੂ ਬਣੇ ਵੇਖਤੇ, ਹੈਰਾਨ ਹੋ ਗਏ ਵੀ ਹੁਣ ਕੀ ਕੀਤਾ ਜਾਵੇ। ਸੋ ਇਹਦੇ ਹੱਲ ਵਾਸਤੇ ਜਦੋਂ ਉਹਨਾਂ ਨੇ ਪੰਜ ਪੰਜ ਮੋਹਰਾਂ ਸਾਰਿਆਂ ਦੇ ਅੱਗੇ ਰੱਖ ਕੇ ਅੱਗੇ ਤੁਰੇ ਗਏ, ਤੇ ਜਦੋਂ ਲਾਗਲੇ ਘਰ ਵਿੱਚ ਵੀ ਗਏ ਜਿੱਥੇ ਜਦੋਂ ਪੰਜ ਮੋਹਰਾਂ ਰੱਖੀਆਂ, ਤੇ ਗੁਰਦੇਵ ਜੀ ਨੇ ਸਵਾਲ ਕੀਤਾ, ਮੱਖਣ ਸ਼ਾਹ ਵਪਾਰ ਦਾ ਕੀ ਹਾਲ ਚਾਲ ਹੈ। ਹੁਣ ਇਹ ਗੱਲ ਸਾਰਿਆਂ ਨੂੰ ਪਤਾ ਨਹੀਂ ਸੀ, ਸਤਿਗੁਰੂ ਜੀ ਜਾਣਦੇ ਸਨ ਵੀ ਮੱਖਣ ਸ਼ਾਹ ਇੱਕ ਤਕੜਾ ਵਪਾਰੀ ਆ, ਇਹਨਾਂ ਦੀ ਮਾਇਆ ਅਕਸਰ ਵਧੇਰੇ ਆਉਂਦੀ ਰਹੀ ਆ, ਅੱਜ ਪੰਜ ਮੋਹਰਾਂ ਆਈਆਂ ਤੇ ਕਿਤੇ ਐਸੀ ਨਾ ਗੱਲ ਹੋਏ ਇਹਦੇ ਵਪਾਰ ਦੇ ਵਿੱਚ ਕੋਈ ਆਂਚ ਆਈ ਹੋਵੇ। ਜਦੋਂ ਮੱਖਣ ਸ਼ਾਹ ਲਬਾਣਾ ਨੂੰ ਗੁਰੂ ਪਾਤਸ਼ਾਹ ਜੀ ਨੇ ਵਪਾਰ ਦਾ ਹਾਲ ਚਾਲ ਪੁੱਛਿਆ, ਉਹ ਖੁਸ਼ੀ ਨਾਲ ਗਦ ਗਦ ਹੋ ਗਿਆ, ਉਹਨੇ ਕੋਠੇ ਤੇ ਚੜ੍ਹ ਕੇ ਇਸ ਗੱਲ ਦਾ ਉੱਚੀ ਉੱਚੀ ਪੁਕਾਰ ਕੇ ਆਖਿਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਪਰ ਬਿੱਪਰ ਨੇ ਇਹ ਕਹਾਣੀ ਇੱਥੋਂ ਤੱਕ ਨਹੀਂ ਲਿਖੀ, ਉਹਨੇ ਜਿਹੜਾ ਜ਼ਖਮ ਵਿਖਾਉਣ ਦੀ ਗੱਲ ਅਤੇ ਨਾਲ ਹੀ ਇਹ ਕਹਿਣ ਦੀ ਗੱਲ ਵੀ ਉਹਨਾਂ ਨੇ ਚੇਤਾ ਕਰਾ ਦਿੱਤਾ ਗੁਰੂ ਸਾਹਿਬ ਨੇ ਵੀ ਤੂੰ ਤੇ 500 ਮੋਹਰ ਸੁਖੀ ਸੀ, ਇਹ ਝੂਠ ਦਾ ਪਲੰਦਾ ਨਾਲ ਇਸ ਕਰਕੇ ਬੰਨ ਦਿੱਤਾ, ਇਹ ਜਿਹੜੀ ਸੁਖਣਾ ਦੀ ਮਨੌਤ ਆ ਇਹ ਸਿੱਖਾਂ 'ਚ ਘਰ ਕਰ ਜਾਏਗੀ, ਔਰ ਕਰ ਗਈ। ਔਰ ਕਰ ਗਈ ਦਾ ਕਾਰਨ ਫਿਰ ਮੈਂ ਬੇਨਤੀ ਕਰਦਾ ਕੀ ਆ, ਅਸੀਂ ਵਿਵੇਕ ਮਤ ਦੇ ਨਾ ਰਹੀ ਸਾਡੇ ਕੋਲ, ਵਿਵੇਕ ਮਤ ਤੋਂ ਊਣੇ ਹੋਣ ਕਰਕੇ ਅਸੀਂ ਇਹਨਾਂ ਸਾਖੀਆਂ ਤੇ ਭਰੋਸਾ ਕਰ ਲਿਆ। ਇਹ 'ਚ ਕੋਈ ਸ਼ੱਕ ਨਹੀਂ ਕਿ ਭਾਈ ਮੱਖਣ ਸ਼ਾਹ ਲਬਾਣਾ ਜੀ ਗੁਰੂ ਹਰਿਰਾਏ ਸਾਹਿਬ ਤੋਂ ਲੈ ਕੇ ਤੇ ਉਦੋਂ ਤੱਕ ਹੁਕਮ ਰਜਾਈ ਚੱਲਣਾ ਨੂੰ ਮਨ 'ਚ ਵਸਾ ਲਿਆ ਹੋਵੇਗਾ, ਉਹਨਾਂ ਕਦੀ ਵੀ ਇਹ ਠੇਕਾ ਨਹੀਂ ਕੀਤਾ ਹੋਵੇਗਾ ਕਿ ਮਹਾਰਾਜ ਜੇ ਮੇਰਾ ਆਹ ਕੰਮ ਕਰ ਦਿਓ ਤੇ ਆਹ ਸੁਪਨਾ ਸੁਖਾਂਗਾ। ਸਾਡਾ ਹੱਕ ਹੈ, ਸਾਡਾ ਫਰਜ਼ ਬਣਦਾ ਹੈ, ਜਦੋਂ ਲੋੜ ਪੈਂਦੀ ਹੈ ਅਸੀਂ ਅਰਦਾਸ ਬੇਨਤੀ ਕਰੀਏ, ਬੱਚੇ ਨੇ ਦਾਖਲ ਸਕੂਲੇ ਹੋਣਾ ਹੈ, ਅਰਦਾਸ ਕਰੀਏ ਮਹਾਰਾਜ ਵਿਦਿਆ ਦਾ ਦਾਨ ਬਖਸ਼, ਸਕੂਲ ਚੱਲਿਆ ਹੈ, ਨਵੇਂ ਪਹਿਲੇ ਦਿਨ ਆਪਣੀ ਨੌਕਰੀ ਮਿਲੀ ਆ, ਨੌਕਰੀ ਤੇ ਸਿੱਖ ਚੱਲਿਆ, ਅਰਦਾਸ ਬੇਨਤੀ ਕਰਕੇ ਜਾਂਦਾ ਤਾਂ ਬਣਾਉਣਾ ਚਾਹੁੰਦੇ ਆ, ਅਰਦਾਸ ਬੇਨਤੀ ਕਰਦੇ ਆ, ਅਰਦਾਸਾਂ ਕਰਨੀਆਂ ਨੇ ਆਪਣੇ ਜੀਵਨ 'ਚ, ਅਰਦਾਸ ਬੇਨਤੀ ਕਰਨੀ ਆ। ਪਰ ਮੈਂ ਹੱਥ ਜੋੜਦਾ ਹੈ, ਸੁਖਣਾ ਭੁੱਲ ਕੇ ਵੀ ਨਹੀਂ ਸੁੱਖਣੀ, ਨਹੀਂ ਸੁੱਖਣੀ, ਕਿਉਂ ਨਹੀਂ ਸੁੱਖਣੀ, ਇਹ ਸਾਨੂੰ ਪ੍ਰੇਰਣਾ ਕਿਹਨੇ ਦਿੱਤੀ? ਅੱਜ ਦੇ ਉਹਨਾਂ ਨੇ ਸੋ ਕਾਢ ਮਹਾਂਪੁਰਖਾਂ ਨੇ ਜਿਹੜੇ ਸਾਨੂੰ ਇਹ ਸਬੂਤ ਦਿੰਦੇ ਨੇ, ਉਹਨਾਂ ਕੋਲ ਜਾਈਏ, ਪੰਜ ਚਾਰ ਪਰਿਵਾਰ ਇਹੋ ਜਿਹੇ ਬੈਠੇ ਹੁੰਦੇ ਨੇ ਜਿਨ੍ਹਾਂ ਦਾ ਉਹ ਸਬੂਤ ਦਿੰਦੇ ਆ, ਸੰਗਤ ਸਿੰਘ ਸਾਹਿਬ ਜੀ, ਖਾਲਸਾ ਜੀਓ, ਗੁਰਸਿੱਖੋ, ਆਹੜੇ ਪਰਿਵਾਰ ਇੱਥੇ ਬੈਠੇ ਨੇ, ਇਹਨਾਂ ਨੂੰ ਪੁੱਛ ਕੇ ਵੇਖੋ ਇਹ ਥਾਂ ਕਿੰਨਾ ਜ਼ਹਿਰਾ ਹੈ, ਇਹ ਥਾਂ ਕਿੰਨਾ ਪੱਕਾ ਹੈ, ਇੱਥੇ ਜਿਹੜਾ ਬੰਦਾ ਵੀ ਜਿਹੜੀ ਸੁਖਣਾ ਆਪਣੀ ਸੁਖਦਾ ਹੈ ਉਹ ਪੂਰੀ ਹੁੰਦੀ ਆ, ਇਹ ਉਹ ਬੈਠੇ ਨੇ ਜਿਨ੍ਹਾਂ ਦੀਆਂ ਸੁਖਣਾ ਪੂਰੀਆਂ ਹੋਈਆਂ, ਤੁਹਾਡੇ ਮਨ 'ਚ ਵੀ ਕੋਈ ਗੱਲ ਆ ਤੁਸੀਂ ਉਹ ਸੁਖਣਾ ਸੁੱਖ ਸਕਦੇ ਜੇ, ਮਾਲਕ ਆਪ ਪੂਰਾ ਕਰਨਗੇ। ਆਹ ਪ੍ਰੇਰਨਾ, ਦੁਖੀ ਬੰਦਾ ਜਿਹੜਾ ਉਹ ਪ੍ਰੇਰਨਾ 'ਚ ਆ ਜਾਂਦਾ,
ਤੇ ਉਹ ਉਹਨਾਂ ਦੇ ਪ੍ਰੇਰਣਾ ਚ ਆਖੇ ਲਾ ਕੇ ਤੇ ਉੱਥੇ ਅਰਦਾਸਾਂ ਹੋ ਰਹੀਆਂ। ਭਾਈ ਕਾਹਨ ਸਿੰਘ ਜੀ ਨਾਭਾ ਕਹਿੰਦੇ ਨੇ, ਮੈਨੂੰ ਅਫਸੋਸ ਹੈ ਉਹਨਾਂ ਲੋਕਾਂ, ਮੈਨੂੰ ਉਹਨਾਂ ਲੋਕਾਂ ਤੇ ਅਫਸੋਸ ਹੈ ਜਿਹੜੇ ਚੰਦ ਟਕਿਆਂ ਦੇ ਲਾਲਚ ਵਿੱਚ, ਸ਼ਬਦ ਉਹਨਾਂ ਇਹੋ ਵਰਤਿਆ, ਜਿਹੜੇ ਚੰਦ ਟਕਿਆਂ ਦੇ ਲਾਲਚ ਵਿੱਚ ਇਹੋ ਜੀਆਂ ਅਰਦਾਸਾਂ ਕਰਦੇ ਨੇ ਸੁੱਖਣਾ ਦੀਆਂ, ਮੈਨੂੰ ਅਫਸੋਸ ਹੈ ਉਹਨਾਂ ਲੋਕਾਂ ਤੇ। ਮੈਂ ਬੇਨਤੀ ਕੀਤੀ ਹੈ ਵੀ ਅਰਦਾਸ ਬੇਨਤੀ ਤੇ ਕਰੀਏ, ਪਰ ਸੁੱਖਣਾ ਜਿਹੜੀ ਹੈ ਸਾਨੂੰ ਭੁੱਲ ਕੇ ਵੀ ਨਹੀਂ ਸੁੱਖਣੀ ਚਾਹੀਦੀ। ਇੱਕ ਗੱਲ ਸਾਨੂੰ ਚੇਤੇ ਚ ਰੱਖ ਲੈਣੀ ਚਾਹੀਦੀ, ਉਹ ਕਿਹੜੀ ਆ? ਜਿੱਥੇ ਪਿਆਰ ਹੋਵੇ ਨਾ ਉੱਥੇ ਵਪਾਰ ਨਹੀਂ ਹੁੰਦਾ, ਜਿੱਥੇ ਪਿਆਰ ਹੋਵੇ ਉੱਥੇ ਵਪਾਰ ਨਹੀਂ ਹੁੰਦਾ, ਤੇ ਜਿੱਥੇ ਵਪਾਰ ਹੋਵੇ ਉੱਥੇ ਪਿਆਰ ਨਹੀਂ ਹੁੰਦਾ। ਪਿਆਰ ਦੇ ਵਿੱਚ ਕਦੀ ਸ਼ਰਤਾਂ ਨਹੀਂ ਹੁੰਦੀਆਂ, ਵਪਾਰ 'ਚ ਹਮੇਸ਼ਾ ਸ਼ਰਤਾਂ ਹੁੰਦੀਆਂ ਨੇ, ਤੁਸੀਂ ਸਾਨੂੰ ਇਹ ਦਿਓਗੇ ਅਸੀਂ ਤੁਹਾਨੂੰ ਆਹ ਦੇਵਾਂਗੇ, ਪਰ ਪਿਆਰ ਵਿੱਚ ਇਹ ਸ਼ਰਤਾਂ ਨਹੀਂ ਹੁੰਦੀਆਂ। ਉਹ ਇੱਕ ਤਰਫਾ ਹੁੰਦਾ ਹੈ, ਫਿਰ ਦੂਸਰਾ ਤਰਫ ਤੋਂ ਉਹਨੋਂ ਵੱਧ ਸਾਨੂੰ ਪਿਆਰ ਮਿਲਦਾ ਹੈ। ਇਹਦੇ ਵਿੱਚ ਕੋਈ ਸ਼ਰਤਾਂ ਤੈਅ ਨਹੀਂ ਕੀਤੀਆਂ ਜਾ ਸਕਦੀਆਂ, ਇਸ ਕਰਕੇ ਇਹ ਸੁੱਖਣਾ ਦੇ ਜਾਲ ਵਿੱਚੋਂ ਨਿਕਲਣ ਵਾਸਤੇ ਜ਼ਰੂਰੀ ਹੈ ਕਿ ਅਸੀਂ ਬਾਰ ਬਾਰ ਬੇਨਤੀ ਕਰੀਏ ਆਪਣੇ ਮਾਲਕ ਅੱਗੇ ਵੀ ਦੀਜੇ ਬੁੱਧ ਬਿਵੇਕਾ। ਇੱਕ ਨਵੀਂ ਖੇਡ ਖੇਡੀ ਗਈ ਸਾਡੇ ਦੇ ਨਾਲ, ਉਹ ਸੀ ਵਰਤ ਤੇ ਸ਼ਰਾਬ ਦੀ। ਵਿਪਰ ਨੇ ਇਹ ਸ਼ੁਰੂ ਤੋਂ ਹੀ ਪਹਿਲਾਂ ਆਪਣੇ ਕੋਲੋਂ ਉਹਦਾ ਸ਼ੁਰੂ ਕੀਤੀ। ਇਹਦੇ ਵਿੱਚ ਰਿਸ਼ੀ ਦੇਵਤੇ ਤੇ ਜਿੰਨੇ ਜਿਨ੍ਹਾਂ ਦੀ ਪੂਜਾ ਕੀਤੀ ਜਾਂਦੀ ਸੀ ਉਹ ਵੀ ਨਹੀਂ ਬਖਸ਼ੇ ਗਏ, ਆਖਿਆ ਉਹਨਾਂ ਨੂੰ ਵੀ ਸ਼ਰਾਪ ਹੋ ਗਿਆ। ਮਿਸਾਲ ਦੇ ਤੌਰ ਤੇ ਜੇ ਸੂਰਜ ਨੂੰ ਚੰਦਰਮਾ ਨੂੰ ਗ੍ਰਹਿਣ ਲੱਗਦਾ ਹੈ ਆਖਿਆ ਇਹਨਾਂ ਨੂੰ ਸ਼ਰਾਪ ਮਿਲਿਆ ਹੈ। ਬੜੀਆਂ ਕਹਾਣੀਆਂ ਦਾ ਮੋਢ ਬੰਨ ਦਿੱਤਾ ਗਿਆ ਵੀ ਸ਼ਰਾਪ ਮਿਲਿਆ ਹੈ। ਸਾਡੇ ਦਿਮਾਗ ਦੇ ਵਿੱਚ ਵੀ ਇਹ ਗੱਲ ਕੁਛ ਹੋਰ ਦਿੱਤੀ ਗਈ ਸਿੱਖ ਲਿਖਾਰੀਆਂ ਦੇ ਰਾਹੀਂ ਵੀ ਸੁਖਣਾ ਜਿਹੜੀ ਹੈਗੀ ਵਾਰ ਸ਼ਰਾਪ ਦੀ ਹੈ। ਸ਼ਰਾਫ ਨੂੰ ਇੰਨਾ ਡਰਾਉਣਾ ਬਣਾਇਆ ਗਿਆ, ਇੰਨਾ ਡਰਾਉਣਾ, ਇੰਨੀ ਸਜ਼ਾ ਵਿਖਾਈ ਗਈ ਵੀ ਬੰਦਾ ਵਰ ਲੈਣ ਵਾਸਤੇ ਇਸ ਦੌੜ ਚ ਲੱਗ ਜਾਵੇ ਕਿ ਮੈਨੂੰ ਸ਼ਰਾਫ ਨਾ ਕਿਤੇ ਮਿਲ ਜੇ, ਮੈਨੂੰ ਵਰ ਦੀ ਪ੍ਰਾਪਤੀ ਚਾਹੀਦੀ। ਸ਼ਰਾਫ ਨੂੰ ਇੰਨਾ ਡਰਾਉਣਾ ਬਣਾਇਆ ਗਿਆ, ਔਰ ਸਿੱਖ ਲਿਖਾਰੀ ਇਹਨਾਂ ਦੀ ਬੁੱਕਲ ਵਿੱਚ ਬਿਆਨ ਕਰਕੇ ਉਹਨਾਂ ਨੇ ਇਸ ਸਿਧਾਂਤ ਨੂੰ ਸਿੱਖ ਇਤਿਹਾਸ ਦਾ ਹਿੱਸਾ ਬਣਾ ਕੇ ਰੱਖ ਦਿੱਤਾ। ਮੈਂ ਬੇਨਤੀ ਕਰਦਾ ਤੁਸੀਂ ਇਹ ਸਾਖੀ ਸੁਣੀ ਹੋਵੇਗੀ, ਪੜ੍ਹੀ ਹੋਵੇਗੀ, ਗੁਰੂ ਨਾਨਕ ਪਾਤਸ਼ਾਹ ਦੇ ਮੂੰਹ ਹੀ ਸ਼ਰਾਫ ਦਵਾਤਾ ਮੂਲੇ ਖੱਤਰੀ ਨੂੰ ਵੀ ਤੇਰਾ 10ਵੇਂ ਜਾਮੇ 'ਚ ਜਾ ਕੇ ਤੇਰਾ ਆਧਾਰ, ਇਹ ਗੁਰੂ ਸਾਹਿਬ ਦੇ ਮੂੰਹ ਖਵਾਤਾ। ਬੜੀਆਂ ਲੰਮੀਆਂ ਸਾਖੀਆਂ ਸਾਡੀ ਝੋਲੀ 'ਚ ਪਾਈਆਂ ਗਈਆਂ। ਦੁੱਖ ਦੀ ਗੱਲ ਹੈ ਕਿ ਅਸੀਂ ਵਿਵੇਕ ਨਾ ਹੋਣ ਕਰਕੇ ਉਹਨਾਂ ਤੇ ਅਸੀਂ ਭਰੋਸਾ ਕਰ ਬੈਠੇ। ਜੇ ਸਿੱਖ ਰਾਜ ਦਾ ਖਾਤਮਾ ਹੋਇਆ ਉਹਦਾ ਕਾਰਨ ਵੇਖੋ, ਬੜੀ ਸਾਫ਼ ਜੀ ਗੱਲ ਸੀ ਵੀ ਧਿਆਨ ਸਿੰਘ ਡੋਗਰਾ ਤੇ ਲਾਲ ਸਿੰਘ ਇਹਨਾਂ ਦੀ ਗਦਾਰੀ ਕਰਕੇ ਸਿੱਖ ਰਾਜ ਦਾ ਖਾਤਮਾ ਹੋਇਆ ਸੀ, ਹੋਰ ਕੋਈ ਕਾਰਨ ਨਹੀਂ ਸੀ। ਪਰ ਵਿਪਰ ਨੇ ਉਹਨਾਂ ਨੂੰ ਦੋਸ਼ੀ ਬਣਾਉਣ ਦੀ ਬਜਾਏ ਇਹਦੇ ਕਿ ਉਹਨਾਂ ਦੇ ਸਿਰ ਤੇ ਇਹ ਦੋਸ਼ ਮੜਦਾ ਵੀ ਇਹਨਾਂ ਦੋ ਬੰਦਿਆਂ ਦੀ ਗਦਾਰੀ ਕਰਕੇ ਸਿੱਖ ਜਾਂਦਾ ਰਿਹਾ ਹੈ, ਉਹਨੇ ਬੜੀ ਚਲਾਕੀ ਦੇ ਨਾਲ ਸਾਖੀ ਸਾਡੇ ਸਾਹਮਣੇ ਇਹ ਘੜਕੇ ਰੱਖ ਦਿੱਤੀ ਵੀ ਗੁਰੂ ਗੋਬਿੰਦ ਸਿੰਘ ਦਾ ਸਰਾਪ ਹੋਇਆ ਸੀ। ਵੇਖੋ ਹੁਣ ਗੱਲ ਕਿੱਥੇ ਚਲੀ ਗਈ ਵੀ ਗੁਰੂ ਗੋਬਿੰਦ ਸਿੰਘ ਸਰਾਪ ਇਹ ਹੋਇਆ ਸੀ ਕਿ ਉਹਨਾਂ ਨੇ ਹੁਕਮ ਕੀਤਾ ਸੀ ਵੀ ਜਿਹੜਾ ਬੰਦਾ ਸਾਡਾ ਅੰਗੀਠਾ ਫਰੋਲੇਗਾ ਉਹਦਾ ਰਾਜ ਭਾਗ ਤੇ ਉਹਦੇ ਪਰਿਵਾਰ ਦਾ ਖਾਤਮਾ ਹੋ ਜਾਏਗਾ। ਤੇ ਮਹਾਰਾਜਾ ਰਣਜੀਤ ਸਿੰਘ ਨੇ ਗੁਰੂ 10ਵੇਂ ਪਾਤਸ਼ਾਹ ਜੀ ਦਾ ਅੰਗੀਠਾ ਫਰੋਲਿਆ ਸੀ, ਜਿਸ ਕਰਕੇ ਉਹਨੂੰ ਸਰਾਪ ਜਿਹੜਾ ਹੋਇਆ ਸੀ ਉਹਦੇ ਸਰਾਪ ਦੇ ਕਰਕੇ ਇਹਦਾ ਰਾਜ ਭਾਗ ਖਤਮ ਹੋਇਆ। ਸ਼ੋ ਇਹ ਕੀਤਾ ਗਿਆ ਕਿ ਗੁਰੂ ਜੀ ਸਰਾਪ ਦਿੰਦੇ ਹਨ। ਇਹ ਵਿਪਰ ਨੇ ਸਾਖੀਆਂ ਦੇ ਵਿੱਚ ਸਾਡੇ ਸਾਹਮਣੇ ਇਹ ਗੱਲ ਰੱਖ ਦਿੱਤੀ। ਸਾਡੇ ਕੋਲ ਕਿਉਂਕਿ ਵਿਵੇਕ ਨਹੀਂ ਸੀ, ਅਸੀਂ ਇਹਨਾਂ ਸਾਖੀਆਂ ਤੇ ਭਰੋਸਾ ਕਰ ਲਿਆ। ਮੈਂ ਸਤਿਗੁਰਾਂ ਦੇ ਸੁਭਾਅ ਨੂੰ ਜਿਹੜੇ ਪ੍ਰਮਾਣ ਦਰਸਾਉਂਦੇ ਆ ਤੁਹਾਡੇ ਸਾਹਮਣੇ ਰੱਖਦਾ। ਸਤਿਗੁਰ ਸਦਾ ਦਿਆਲ ਹੈ ਭਾਈ, ਗੁਰਬਾਣੀ ਅੰਦਰ ਇਹ ਜ਼ਿਕਰ ਆ ਰਿਹਾ। ਸਤਿਗੁਰ ਸਦਾ ਪੁਰਖ ਸਦਾ ਨਿਰਵੈਰ ਹੈ, ਗੁਰਬਾਣੀ ਤੇ ਇਹ ਕਹਿ ਰਹੀ ਹੈ। ਸਤਿਗੁਰ ਸਭਨਾ ਦਾ ਭਲਾ ਮਨਾਏ ਦਾ ਬੜੇ ਸਭ, ਇਹਨਾਂ ਵਿੱਚ ਕੋਈ ਐਸਾ ਲਫ਼ਜ਼ ਨਹੀਂ ਆ ਜਿਹਨੂੰ ਅਸੀਂ ਇਹ ਕਹਿ ਸਕੀਏ ਸਮਝ ਅੰਦਰ ਨਹੀਂ ਆ ਰਿਹਾ। ਜੇ ਸਤਿਗੁਰਾਂ ਦਾ ਸੁਭਾਅ ਇਹ ਆ ਇਸ ਤਰ੍ਹਾਂ ਦਾ ਕਿ ਸਾਨੂੰ ਇਹ ਗੁਰਬਾਣੀ ਪ੍ਰਮਾਣਾਂ ਦੀ ਸਮਝ ਨਹੀਂ ਆ ਰਹੀ, ਜਾਂ ਅਸੀਂ ਸਮਝਣਾ ਹੀ ਨਹੀਂ ਚਾਹੁੰਦੇ, ਗੱਲ ਦੂਸਰੀ ਆ, ਅਸੀਂ ਸਮਝਣਾ ਹੀ ਨਹੀਂ ਚਾਹੁੰਦੇ। ਕਿਉਂ ਨਹੀਂ ਸਮਝਣਾ ਚਾਹੁੰਦੇ? ਕਿ ਵਿਵੇਕ ਨਹੀਂ ਹੈ। ਅਸੀਂ ਜਿਨ੍ਹਾਂ ਲੋਕਾਂ ਦੇ ਕਹਿ ਤੇ ਠੇਡੇ ਖਾ ਰਹੇ ਹਾਂ ਇਸ ਕਰਕੇ ਖਾ ਰਹੇ ਹਾਂ ਕਿ ਗੁਰਬਾਣੀ ਤੇ ਭਰੋਸਾ ਕਰਨ ਦੀ ਬਜਾਏ ਅਸੀਂ ਸਾਖੀਆਂ ਤੇ ਭਰੋਸਾ ਕਰਕੇ ਬਹਿ ਗਏ ਹਾਂ। ਗੱਲ ਇਹ ਪੜਾਅ ਨਹੀਂ, ਅਗਲਾ ਪੜਾਅ ਸੀ ਵਰ ਦੇਣ ਦਾ। ਬੜੀਆਂ ਸਾਖੀਆਂ ਸਿੱਖ ਇਤਿਹਾਸ ਵਿੱਚ ਜਿਹੜੀਆਂ ਨੇ ਲਿਖਾਰੀਆਂ ਨੇ ਲਿਖ ਦਿੱਤੀਆਂ ਦਿੱਤੇ ਗਏ। ਚੰਬੇ ਵਾਲੀ ਸਾਖੀ ਨੂੰ ਕੌਣ ਨਹੀਂ ਜਾਣਦਾ, ਬੀਬੀ ਮਾਤਾ ਸੁਲੱਖਣੀ ਨੇ ਇੱਕ ਪੁੱਤ ਮੰਗਿਆ ਸੀ, ਗੁਰੂ ਹਰਗੋਬਿੰਦ ਸਾਹਿਬ ਇੱਕ ਪੁੱਤ ਦਾ ਵਰ ਦੇ ਰਹੇ ਸਨ ਪਰ ਘੋੜੇ ਨੇ ਪੈਰ ਹਿਲਾਤਾ, ਉਹ 7 ਵਾਰ ਹੋ ਗਏ। ਇੱਥੇ ਗੁਰਦੁਆਰਾ ਛਾਟਾ ਸਾਹਿਬ ਆ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ, ਜਿਨ੍ਹਾਂ ਨੇ ਦਰਸ਼ਨ ਕੀਤੇ ਹੋਣ ਉੱਥੇ ਬਾਹਰਲੇ ਪਾਸੇ ਜਦੋਂ ਇਸ਼ਨਾਨ ਕਰਨ ਜਾਂਦੇ ਆ ਦਰਬਾਰ ਸਾਹਿਬ ਜਾਂਦੇ ਆ ਤੇ ਲਿਖਿਆ ਹੈ ਵੀ ਪੁੱਤਰ ਹੇਤ ਨਾਰੀ ਜੋ ਕੋ ਮਾਸ ਮਾਸ ਈਹਾਂ ਨਹਾਏ, ਵੀ ਪੁੱਤਰ ਦੀ ਤਾਂਘ ਵਾਸਤੇ ਜੇ ਕੋਈ ਇਸਤਰੀ ਇੱਥੇ ਹਰ ਮਹੀਨੇ ਆਣ ਕੇ ਇਸ਼ਨਾਨ ਕਰੇ, ਏਕ ਬਰਸ ਮੇਂ ਸੁੱਤ ਲਹੇ, 1 ਸਾਲ ਚ ਪੁੱਤਰ ਮਿਲ ਜਾਏਗਾ, ਸ੍ਰੀ ਗੁਰੂ ਅਸ ਫਰਮਾਏ, ਸਤਿਗੁਰਾਂ ਨੇ ਇਤਨਾ ਫਰਮਾਇਆ ਹੈ। ਇਹ ਕਿੱਥੇ ਲਿਖਿਆ? ਗੁਰਬਿਲਾਸ ਪਾਤਸ਼ਾਹੀ 6ਵੀਂ ਚ।
ਔਰ ਇਹ ਲੈਣ ਨੂੰ ਗੁਰਦੁਆਰਿਆਂ ਤੇ ਲਿਖਣ ਦੀ ਕੀ ਲੋੜ ਪੈ ਗਈ? ਗੁਰਦੁਆਰਿਆਂ ਤੇ ਸਾਨੂੰ ਇਹ ਗੱਲ ਲਿਖਣ ਦੀ ਕੀ ਲੋੜ ਪੈ ਗਈ ਵੀ ਇਹ ਉੱਥੇ ਲਿਖਿਆ ਤੇ ਇਹ ਸਰੋਵਰ ਚ ਨਹਾਤਿਆਂ ਹਰ ਮਹੀਨੇ ਪੁੱਤਰ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਹੋਰ ਬੇਅੰਤ ਸਾਖੀਆਂ ਇਸ ਤਰ੍ਹਾਂ ਦੀਆਂ ਵਾਰਾਲੀਆਂ ਸਾਨੂੰ ਮਿਲਦੀਆਂ, ਪਰ ਮੈਂ ਬੇਨਤੀ ਕਰਦਾ ਆਓ ਗੁਰਬਾਣੀ ਵਾਲੇ ਪਾਸੇ ਧਿਆਨ ਕਰੀਏ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਵੀ ਇਹ ਪਰਿਵਾਰ ਦੇ ਤੇਰੇ ਜੀ, ਇਹ ਤੇਰੇ ਧੀਆਂ ਪੁੱਤ, ਇਹ ਤੇਰਾ ਮਾਂ ਪਿਓ, ਰੱਬ ਨੇ ਸੰਯੋਗ ਬਣਾਇਆ ਹੈ ਤੇਰੇ ਨਾਲ, ਅਸਲ 'ਚ ਤੇਰੇ ਨਹੀਂ। ਸੱਚਾਈ ਇਹ ਹੈ ਵੀ ਇਹ ਤੇਰੇ ਨਹੀਂ, ਇਹ ਮਾਂ ਪਿਓ ਤੇਰੇ ਧੀਆਂ ਪੁੱਤ, ਮਾਤ ਪਿਤਾ ਬਨਤਾ ਸੁੱਤ ਬੰਧਪ ਇਸ਼ਟ ਮੀਤ ਔਰ ਭਾਈ, ਪੂਰਬ ਜਨਮ ਕੇ ਮਿਲੇ ਸੰਯੋਗੀ, ਅੰਤੇ ਕੋ ਨਾ ਸਹਾਈ, ਕੋਈ ਨਾ ਸਹਾਈ। ਅਗਲੀ ਗੱਲ, ਪਾਤਸ਼ਾਹ ਜੀ ਕਹਿ ਰਹੇ ਨੇ ਉਹ ਬੰਦੇ ਸਿਆਣੇ ਨਹੀਂ ਜਿਹੜੇ ਕਹਿੰਦੇ ਨੇ ਵੀ ਇਹ ਧੀਆਂ ਪੁੱਤ ਮੇਰੇ ਨੇ। ਹੁਣ ਵੇਖੋ ਗੱਲ, ਇੱਕ ਪਾਸੇ ਸੁਖਣਾ ਸੁਖੀ ਜਾ ਰਹੀ ਹੈ ਵੀ ਮੇਰੇ ਘਰ ਪੁੱਤ ਹੋਵੇ, ਮੈਨੂੰ ਮਹਾਰਾਜ ਧੀ ਦੇ ਦੇ ਪੁੱਤਨੀ ਤੇ, ਤੇ ਸੱਚੇ ਪਾਤਸ਼ਾਹ ਸਾਨੂੰ ਇਹ ਕਹਿ ਰਹੇ ਨੇ ਮਨਮੁਖ ਜਾਣੇ ਆਪਣੇ ਕੀ ਧੀਆਂ ਪੂਤ, ਕੀ ਆ ਸੰਯੋਗ, ਮਨਮੁਖ ਜਾਣੇ ਆਪਣੇ ਧੀਆਂ ਪੂਤ, ਪਰ ਹੈ ਕੀ ਆ? ਮਹਾਰਾਜ ਕਹਿੰਦੇ ਸੰਯੋਗ, ਇਹ ਰੱਬ ਨੇ ਹੁਕਮ ਆਪਣੇ ਹੁਕਮ ਦੇ ਨਾਲ ਸੰਯੋਗ ਬਣਾਇਆ। ਬੰਦਿਆ ਤੇਰਾ ਮਾਂ ਪਿਓ ਤੂੰ ਕਹਿੰਦਾ ਮੇਰਾ ਹੈ, ਮੇਰੇ ਰਿਸ਼ਤੇਦਾਰ, ਇਹ ਸਿਰਫ ਕਹਿਣ ਮਾਤਰ ਨੇ, ਇਹਦੋਂ ਵੱਧ ਕੁਛ ਨਹੀਂ, ਇਹ ਸਿਰਫ ਇੱਕ ਕਹਿਣ ਮਾਤਰ ਨੇ। ਕਾ ਕੀ ਮਾਈ ਕਾ ਕੋ ਬਾਪ, ਨਾਮ ਤ੍ਰਿਕ ਝੂਠੇ ਸਭ ਸਾਖ, ਕਾਹੇ ਕੋ ਮੂਰਖ ਭਖਲਾਇਆ। ਮੂਰਖਾ ਤੂੰ ਸੁਪਨੇ 'ਚ ਗੱਲਾਂ ਕਰੀ ਜਾਂਦਾ ਵੀ ਇਹ ਮੇਰੇ ਨੇ, ਕਾਹੇ ਕੋ ਮੂਰਖ ਭਖਲਾਇਆ, ਮਿਲ ਸੰਯੋਗ ਹੁਕਮ ਤੂੰ ਆਇਆ, ਮਾਲਕ ਦੇ ਹੁਕਮ ਦੇ ਨਾਲ ਉਹਦੇ ਸੰਯੋਗ ਉਹਨੇ ਬਣਾਇਆ ਤੇਰਾ, ਤਾਂ ਤੇਰਾ ਇੱਥੇ ਪਰਿਵਾਰ ਦੇ ਵਿੱਚ ਆਉਣਾ ਹੋਇਆ। ਇਹ ਸਾਰੇ ਕੀਮਤੀ ਬਚਨ ਕਿੱਥੇ ਨੇ? ਉਸ ਖਜ਼ਾਨੇ 'ਚ ਜਿਹਦੇ ਵਾਰਸ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਜਿਸ ਖਜ਼ਾਨੇ ਬਾਰੇ ਉਹ ਆਪ ਗੁਰਬਾਣੀ 'ਚ ਕਹਿ ਰਹੇ ਨੇ ਵੀ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਨੂੰ ਭੈ ਦਾਨਾ, ਇਹ ਜਿਹੜੇ ਬਚਨ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਨੇ ਉਸ ਖਜ਼ਾਨੇ ਵਿੱਚੋਂ ਕਹਿ ਰਿਹਾ ਵੀ ਧੀਆਂ ਪੁੱਤਰਾਂ ਦੀ ਮਾਂ ਪਿਓ ਦੀ ਸਾਂਝ ਰੱਬੀ ਹੁਕਮ ਦੇ ਅਨੁਸਾਰ ਆ, ਇਹ ਰੱਬ ਨੇ ਸੰਯੋਗ ਬਣਾਏ ਨੇ। ਹੁਣ ਸੋਚੋ ਜੋ ਇਹ ਖਜ਼ਾਨੇ ਦੇ ਮਾਲਕ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹ ਆਪਣੀ ਧਰਮ ਪਤਨੀ ਮਾਤਾ ਗੰਗਾ ਜੀ ਨੂੰ ਪੁੱਤਰ ਦੀ ਪ੍ਰਾਪਤੀ ਵਾਸਤੇ ਰੱਬੀ ਰਜਾ ਨੂੰ ਦਰਕਿਨਾਰ ਕਰਕੇ ਭਲਾ ਕੋਈ ਹੋਰ ਹੱਲ ਦੱਸਿਆ ਹੋਵੇ? ਮੈਂ ਫਿਰ ਬੇਨਤੀ ਕਰਦਾ ਵੀ ਗੁਰੂ ਅਰਜਨ ਦੇਵ ਜੀ ਨੇ ਆਪਣੀ ਧਰਮ ਪਤਨੀ ਮਾਤਾ ਗੰਗਾ ਜੀ ਨੂੰ ਪੁੱਤਰ ਦੀ ਪ੍ਰਾਪਤੀ ਵਾਸਤੇ ਰੱਬੀ ਰਜਾ ਨੂੰ ਦਰਕਿਨਾਰ ਕਰਕੇ ਕੋਈ ਹੋਰ ਹੱਲ ਦੱਸਿਆ ਹੋਵੇ? ਸੰਗਤ ਜੀ, ਇਹ ਸੋਚਣਾ ਹੀ ਸਤਿਗੁਰਾਂ ਦੀ ਨਿਰਾਦਰੀ ਕਰਨ ਦੇ ਬਰਾਬਰ ਹੈ, ਔਰ ਦੁੱਖ ਨਾਲ ਮੈਂ ਕਹਿ ਰਿਹਾ ਅਸੀਂ ਸਟੇਜਾਂ ਤੇ ਅੱਜ ਕਰ ਰਹੇ ਹਾਂ, ਇਹ ਨਿਰਾਦਰੀ ਕਰ ਰਹੇ ਹਾਂ ਕਿ ਉਹਨਾਂ ਨੇ ਮਾਤਾ ਜੀ ਨੂੰ ਪੁੱਤਰ ਦੀ ਪ੍ਰਾਪਤੀ ਵਾਸਤੇ ਹੱਲ ਦੱਸਿਆ ਸੀ। ਚੇਤੇ 'ਚ ਰੱਖਣੀ ਚਾਹੀਦੀ ਗੱਲ, ਚੇਤੇ 'ਚ ਇਹ ਗੱਲ ਰੱਖੀਏ ਵੀ ਉਹ ਮਾਤਾ ਗੰਗਾ ਜੀ ਗੁਰੂ ਦੀ ਸਿੱਖ ਪਹਿਲੋਂ ਆ, ਗੁਰੂ ਦੀ ਪਤਨੀ ਬਾਅਦ ਵਿੱਚ, ਗੁਰੂ ਦੀ ਸਿੱਖ ਪਹਿਲਾਂ ਹੈ, ਉਹ ਪਰਿਵਾਰ ਪਹਿਲੋਂ ਸਿੱਖੀ ਧਾਰਨ ਕੀਤੀ ਆ, ਗੁਰੂ ਦੀ ਪਤਨੀ ਉਹ ਬਾਅਦ ਵਿੱਚ ਆ, ਤੇ ਗੁਰੂ ਦੇ ਸਿੱਖ ਵਾਸਤੇ ਪਹਿਲਾ ਸਬਕ ਹੀ ਇਹ ਆ ਕਿਹੜਾ ਵੀ ਜਿਸ ਦਿਨ ਤੋਂ ਗੁਰੂ ਦਾ ਸਿੱਖ ਬਣਿਆ ਹੈ ਉਸ ਦਿਨ ਤੋਂ ਤੂੰ ਇਹ ਤੈਅ ਕਰ ਆਪਣੀ ਮਤ ਨਹੀਂ ਵਰਤਣੀ, ਉਸ ਦਿਨ ਤੋਂ ਤੂੰ ਹੁਣ ਗੁਰੂ ਦੀ ਮਤ ਧਾਰਨ ਕਰਨੀ ਆ, ਆਪਣੀ ਮਤ ਧਾਰਨ ਕਰਨ ਨਹੀਂ ਕਰਨੀ। ਸਿੱਖਾ ਚੇਤੇ 'ਚ ਰੱਖੀ, ਜਿਸ ਦਿਨ ਤੂੰ ਇਸ ਸਥਾਨ ਤੋਂ ਤਿਲਕ ਗਿਓ, ਜਿੱਦਣ ਤੂੰ ਇਕਾਈ ਖਾਧੀ ਇਸ ਸਿਧਾਂਤ ਦੇ ਪ੍ਰਤੀ ਆਪਣੀ ਮਤ ਵਰਤਣ ਦਾ ਯਤਨ ਕੀਤਾ, ਚੇਤਾ ਰੱਖੀ ਉਸੇ ਦਿਨ ਤੋਂ ਤੇਰਾ ਨਾਤਾ ਟੁੱਟ ਜਾਣਾ ਗੁਰੂ ਨਾਲ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਸਤਿਗੁਰਾਂ ਨੇ ਗੁਰਬਾਣੀ ਰਾਹੀਂ ਦੋ ਪਰਿਵਾਰਾਂ ਦਾ ਜ਼ਿਕਰ ਕੀਤਾ, ਇੱਕ ਉਹ ਜਿਹੜੇ ਪੁੱਤਾਂ ਵਾਲੇ ਧੀਆਂ ਪੁੱਤਾਂ ਵਾਲੇ, ਇੱਕ ਉਹ ਜਿਨ੍ਹਾਂ ਦੇ ਘਰ ਧੀ ਪੁੱਤ ਕੋਈ ਨਹੀਂ। ਸਾਡੇ ਸਮਾਜ ਨੇ ਉਹਨਾਂ ਵਾਸਤੇ ਦੋ ਜਿਹੜੇ ਨਾਂ ਤੈਅ ਕੀਤੇ ਨੇ, ਉਹ ਹੈਗਾ ਸੰਤਰਾ ਜਾਂ ਔਂਤਰਾ। ਸੌਂਤਰਾ ਉਹਨੂੰ ਕਿਹਾ ਜਾਂਦਾ ਜਿਹਦੇ ਜਿਹੜਾ ਸੰਤਾਨ ਵਾਲਾ ਹੈ, ਔਂਤਰਾ ਉਹਨੂੰ ਕਿਹਾ ਜਾਂਦਾ ਜਿਹਦਾ ਕੋਈ ਧੀ ਪੁੱਤ ਨਹੀਂ, ਅਸੀਂ ਇੱਦਾਂ ਕਹਿੰਦੇ। ਤੇ ਗੁਰਬਾਣੀ ਨੇ ਸੋਝ ਹੀ ਦਿੱਤੀ ਆ ਵੀ ਅਸਲ 'ਚ ਕੌਣ ਹੈ ਔਂਤਰਾ ਤੇ ਕੌਣ ਹੈ ਸੌਂਤਰਾ। ਗੁਰੂ ਪਾਤਸ਼ਾਹ ਜੀ ਨੇ ਇਹ ਬੜੀ ਰਹਿਮਤ ਕੀਤੀ ਆ ਸਮਝਾਉਣ ਲੱਗਿਆਂ ਸਾਨੂੰ, ਆਖਣ ਲੱਗੇ ਜਿਹੜਾ ਮਨੁੱਖ ਪਰਮਾਤਮਾ ਦੀ ਰਜ਼ਾ 'ਚ ਰਹਿ ਕੇ ਜੇ ਆਪਣੇ ਜੀਵਨ ਨੂੰ ਸਫਲ ਕਰਦਾ ਹੈ, ਬੇਸ਼ੱਕ ਉਹਦਾ ਆਪਣਾ ਧੀ ਪੁੱਤ ਕੋਈ ਨਹੀਂ, ਉਹ ਜੇ ਉਹ ਮਨੁੱਖ ਸਾਰੀ ਉਮਰ ਪਰਮਾਤਮਾ ਦੀ ਰਜ਼ਾ 'ਚ ਰਹਿ ਕੇ ਆਪਣਾ ਜੀਵਨ ਸਫਲ ਕਰ ਗਿਆ, ਉਹਨੇ ਉਸ ਪਰਮਾਤਮਾ ਨੂੰ ਵੀ ਪੁੱਤਾਂ ਵਾਲਾ ਬਣਾ ਦਿੱਤਾ ਹੈ। ਕਿਉਂ ਜੀ? ਤੂੰ ਮਾਤ ਪਿਤਾ ਅੰਬਾਰਕ ਤੇਰੇ, ਉਹ ਇਸ ਗੱਲ ਦਾ ਧਾਰਨ ਨਹੀਂ ਹੈ, ਉਹਨੇ ਤੇ ਵਿਧਾਤਾ ਨੂੰ ਵੀ ਪੁੱਤਾਂ ਵਾਲਾ ਬਣਾ ਦਿੱਤਾ ਹੈ। ਸਫਲ ਜਨਮ ਉਪਜਿਆ ਹਰ ਜਾਨਕਾ, ਕਿਨੋ ਸੌਤ ਵਿਧਾਤਾ, ਵਿਧਾਤਾ ਨੂੰ ਉਹਨੇ ਸੌਤ ਬਣਾ ਦਿੱਤਾ, ਪੁੱਤਾਂ ਵਾਲਾ ਬਣਾ ਦਿੱਤਾ ਹੈ, ਬੇਸ਼ੱਕ ਉਹਦਾ ਆਪਣਾ ਪੁੱਤ ਨਹੀਂ ਹੈ ਕੋਈ। ਦੂਸਰੇ ਪਾਸੇ ਅੰਤਰਾ ਕੌਣ ਹੈ? ਮਹਾਰਾਜ ਜੀ ਨੇ ਕਿਹਾ ਬਖਸ਼ਿਸ਼ ਕੀਤੀ ਆ ਕਿ ਜਿਹੜਾ ਮਨੁੱਖ ਸਾਰੀ ਜ਼ਿੰਦਗੀ 'ਚ ਵਿਕਾਰ ਹੀ ਕਰਦਾ ਰਿਹਾ, ਜਿੱਦਣ ਉਹਦਾ ਲੇਖਾ ਹੋਇਆ, ਜਿੱਦਣ ਲਿਖਿਆ ਵੀ ਕਿਆ ਤੈ ਖੱਟਿਆ ਕਹਾਂ ਗਵਾਇਆ, ਵੀ ਲੇਖਾ ਦੇ ਆਪਣਾ ਆਪਣੀ ਕਰਨੀ ਦਾ ਹਿਸਾਬ ਕਰ ਰਿਹਾ ਵੀ ਦੇਖਿਓ, ਜਿੱਦਣ ਲੇਖੇ 'ਚ ਉਹ ਸੁਰਖਰੂ ਨਾ ਹੋਇਆ, ਜਿੱਦਣ ਉਹ ਦੋਸ਼ੀ ਪਿਆ ਪਾਇਆ ਗਿਆ, ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ, ਜਿੱਦਣ ਉਹ ਤੇ ਦੋਸ਼ ਧਰੇ ਗਏ ਵੀ ਤੂੰ ਕੀ ਸਾਰੀ ਉਮਰ ਕੀਤਾ,
ਜਿਹਦੇ ਨਾਲ ਉਹ ਦੋਸ਼ਾਂ ਦਾ ਉਹ ਸਜ਼ਾ ਦਾ ਭਾਗੀ ਬਣ ਗਿਆ। ਸੱਚੇ ਪਾਤਸ਼ਾਹ ਕਹਿੰਦੇ ਨੇ ਬਿਸ਼ੱਕ ਉਹਦਾ ਧੀਆਂ ਪੁੱਤਾਂ ਵਾਲਾ ਹੈ, ਉਹਨੇ ਜਣੇ ਆ ਬੱਚੇ, ਇਹਦੇ ਬਾਵਜੂਦ ਵੀ ਰੱਬੀ ਦਰਗਾਹ ਵਿੱਚੋਂ ਔਂਤਰਾ ਹੈ। ਨਾਨਕ ਲੇਖੇ ਮੰਗਿਆ ਆਉ ਤੇ ਜਣੇਂਦਾ ਜਾਏ, ਬਿਸ਼ੱਕ ਉਹਨੇ ਬੱਚਿਆਂ ਨੂੰ ਜਨਮ ਦਿੱਤਾ ਹੈ, ਪਰ ਉਹ ਸੌਤਰਾ ਨਹੀਂ ਮੰਨਿਆ ਜਾਂਦਾ ਰੱਬੀ ਦਰਗਾਹ ਦੇ ਵਿੱਚ, ਇਹਦੇ ਬਾਵਜੂਦ ਵੀ ਉਹ ਔਂਤਰਾ ਹੀ ਮੰਨਿਆ ਜਾਂਦਾ ਹੈ। ਸੋ ਜੇ ਮੈਂ ਬੇਨਤੀ ਕਰਦਾ, ਜੇ ਅਸੀਂ ਗੁਰਬਾਣੀ ਤੋਂ ਸਹੀ ਰਾਹ ਲੱਭਣਾ ਚਾਹੁੰਦੇ, ਤੇ ਬੜਾ ਹੀ ਜ਼ਰੂਰੀ ਹੈ ਸਾਡੇ ਵਾਸਤੇ, ਕਿਸੇ ਵੀ ਸ਼ਬਦ ਦੀ ਵਿਚਾਰ ਕਰਨ ਵਾਸਤੇ ਲੋਕਾਂ ਦੀਆਂ ਲਿਖੀਆਂ ਸਾਖੀਆਂ ਦਾ ਸਹਾਰਾ ਲੈਣ ਦੀ ਬਜਾਏ ਸਾਡਾ ਫਰਜ਼ ਬਣਦਾ ਹੈ ਅਸੀਂ ਸਿੱਧਾ ਗੁਰਬਾਣੀ ਦਾ ਆਸਰਾ ਹੀ ਲਿਆ ਕਰੀਏ। ਗੁਰੂ ਪਾਤਸ਼ਾਹ ਜੀ ਨੇ ਬੜੀ ਕਿਰਪਾ ਕੀਤੀ ਸਾਡੇ ਜੀਵਨ ਦੇ ਵਿੱਚ ਇਸ ਧੁੰਦ ਨੂੰ ਖਤਮ ਕਰਨ ਵਾਸਤੇ, ਬੇਅਸਰ ਕਰਨ ਵਾਸਤੇ, ਜਿਹੜੀ ਧੁੰਦ ਵਿਪਰ ਨੇ ਵਸਾ ਕੇ ਸਾਡੇ ਸਾਹਮਣੇ ਸਿੱਖੀ ਸਰੂਪ ਚ ਲਿਖਾਰੀਆਂ ਦੇ ਰਾਹੀਂ ਸਾਡੇ ਸਾਹਮਣੇ ਲਿਆ ਦਿੱਤੀ ਆ, ਇਸ ਧੁੰਦ ਨੂੰ ਬੇਅਸਰ ਕਰਨ ਵਾਸਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬੜੇ ਕੀਮਤੀ ਗਿਆਨ ਦੇ ਲਹਿੰਜ ਦਿੱਤੇ ਨੇ ਵੀ ਆਹ ਲਹਿੰਜ ਆਪਣੀਆਂ ਅੱਖਾਂ ਚ ਪਾ ਲਓ। ਇਹਨਾਂ ਲਹਿੰਜਾਂ ਨੂੰ ਪਾਉਣ ਦੀ ਜ਼ਿੰਮੇਵਾਰੀ ਸਾਡੀ ਆ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ। ਇਸ ਧੁੰਦ ਨੂੰ ਦੂਰ ਕਰਨ ਵਾਸਤੇ ਗਿਆਨ ਦਾ ਅੰਜਨ, ਗਿਆਨ ਦਾ ਲਹਿੰਜ ਪਾਉਣਾ ਸੀ ਅਸੀਂ। ਇਸ ਕਰਕੇ ਆਓ ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰੀਏ, ਸੱਚੇ ਪਾਤਸ਼ਾਹ ਅਸੀਂ ਲੋਕਾਂ ਦੀਆਂ ਲਿਖੀਆਂ ਸਾਖੀਆਂ ਤੇ ਅਸਰ ਕਰਕੇ ਗੁਰਬਾਣੀ ਨੂੰ ਸਮਝਣ ਨੂੰ ਬਹੁਤ ਅਵੇਸਲੇ ਹੋ ਗਏ। ਨਤੀਜਾ ਇਹ ਨਿਕਲਿਆ ਅਸੀਂ ਸਹੀ ਜੀਵਨ ਰਾਹ ਤੋਂ ਭਟਕ ਗਏ, ਬਿਲਕੁਲ ਅਸੀਂ ਸਹੀ ਜੀਵਨ ਰਾਹ ਤੋਂ ਭਟਕ ਗਏ, ਕਿਰਾਏ ਪੈ ਗਏ ਹਾਂ, ਹਾਰ ਕੇ ਤੇਰੇ ਦਰ ਤੇ ਆਣ ਡਿੱਗੇ। ਸਾਡੇ ਕੋਲ ਕੋਈ ਹੋਰ ਦੂਸਰਾ ਰਸਤਾ ਨਹੀਂ, ਸਾਡੇ ਤੇ ਕਿਰਪਾ ਕਰੋ, ਸਮਤ ਬਖਸ਼ੋ, ਸੋਝੀ ਬਖਸ਼ੋ, ਕਿਹੜੀ ਜਿਸ ਸੋਝੀ ਨਾਲ ਸਾਨੂੰ ਸੱਚ ਤੇ ਝੂਠ ਨੂੰ ਅਸੀਂ ਪਰਖਣ ਜੋਗੇ ਹੋ ਜਾਈਏ, ਸਾਨੂੰ ਨਹੀਂ ਸਮਝ ਲੱਗ ਰਹੀ, ਅਸੀਂ ਇਹਨਾਂ ਸਾਖੀਆਂ ਤੇ ਭਰੋਸਾ ਕਰਕੇ ਜਿਹੜੇ ਠੇਡੇ ਖਾ, ਕਿਰਪਾ ਕਰੋ ਇਹ ਸਮਤ ਬਖਸ਼ੋ, ਤੇਰੇ ਦਰ ਤੇ ਆਣ ਡਿੱਗੇ ਆ, ਹਾਰ ਪਰਿਓ ਸੁਆਮੀ ਵਾਰੇ, ਜੇ ਬੁੱਧ ਬਿਬੇਕਾ, ਦੀਜੇ ਬੁੱਧ ਬਿਬੇਕਾ, ਇਹ ਬੇਨਤੀ ਕਰੀਏ ਮਾਲਕਾ ਸਾਡੇ ਤੇ ਕਿਰਪਾ ਕਰ। ਤੋ ਇਹਨੀਆਂ ਕੁ ਵਿਚਾਰਾਂ ਪ੍ਰਵਾਨ ਕਰੋ ਜੀ, ਵਿਚਾਰਾਂ ਕਰਦੇ ਹਾਂ ਭੁੱਲਾਂ ਹੋ ਜਾਣੀਆਂ, ਕੁਦਰਤੀ ਗੱਲ, ਸੁਭਾਵਿਕ ਹੈ ਕਿਉਂਕਿ ਮੈਂ ਸਿਆਣਾ ਨਹੀਂ, ਇੰਨਾ ਵਿਵੇਕ ਦੀ ਕਮੀ ਹੈ, ਇਹੀ ਹੈ ਨਾ, ਤਾਂ ਹੀ ਆ, ਤਾਂ ਹੀ ਭੁੱਲਾਂ ਕਰ ਰਹੇ ਹਾਂ ਨਾ ਅਸੀਂ। ਸੋ ਅਰਦਾਸ ਬੇਨਤੀ ਹੈ ਮਾਲਕਾ ਕਿਰਪਾ ਕਰੋ, ਸਾਰੇ ਆਪ ਜੀ ਸਾਰਿਆਂ ਅੱਗੇ ਬੇਨਤੀ ਕਰਦਾ ਕਿ ਜਿਹੜੀ ਗੱਲਾਂ ਆਪ ਨੂੰ ਚੰਗੀਆਂ ਲੱਗੀਆਂ ਨੇ ਉਹ ਸਤਿਗੁਰਾਂ ਦੇ ਸਿਧਾਂਤ ਦੀਆਂ ਗੱਲਾਂ ਨੇ, ਉਹ ਗੁਰਬਾਣੀ ਦੇ ਸਿਧਾਂਤ ਦੀਆਂ ਗੱਲਾਂ ਨੇ, ਜਿਹੜੀਆਂ ਨਹੀਂ ਚੰਗੀਆਂ ਲੱਗੀਆਂ ਉਹ ਸਾਖੀਆਂ ਦੀਆਂ ਗੱਲਾਂ ਸੀ। ਅਸੀਂ ਸਾਖੀਆਂ ਨੂੰ ਦਰਕਿਨਾਰ ਕਰ ਦਈਏ ਤੇ ਗੁਰੂ ਦੀ ਬਾਣੀ ਤੋਂ ਆਸਰਾ ਲੈਣ ਵਾਸਤੇ ਜ਼ਿੰਦਗੀ ਨੂੰ ਸਫਲ ਕਰੀਏ। ਫਤਿਹ ਪ੍ਰਵਾਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।